हम संतन की रेण प्यारे, हम संतन की शरणा, संत हमारी ओट सुतानी, संत हमारा गहना, हम संतन से ओ बने आई, पूर्व लिखिया पाई, इहो मान तेरा भाई रहाउ, संतन स्यों मेरी लेवा देवी, संतन स्यों व्यवहारा, संतन स्यों हम लाहा खाटिया, हर भगत भरे भंडारा, संतन मौका पूंजी सौपी, तो उतरिया मन का धोखा, धर्म राय अब कहां करै गो, जो फाटियो सगलो लेखा, महानंद भया सुख पाया, संतन कै प्रसादे, कहो नानक हर स्यो मन मान्या, रंग रते बिस्मादे, महानंद भया सुख पाया, संतन कै प्रसादे, कहो नानक हर स्यो मन मान्या, रंग रते बिस्मादे, जिना सास ग्रास न विसरै, हर नामा मन मंत, धन से सई नानका, पूरन सोई संत, जिना न विसरै नाम से कनेहया, भेद न जान हो मूल साई जेहया, हर का सेवक हर ही जेहा, भेद न जान हो मानुष देहा, हर हर जन दुई एक है, विभ विचार कछ नाहे, जल ते उपजित रंग ज्यों, जल ही बिखै समाहे, जल ते उपजित रंग ज्यों, जल ही बिखै समाहे। वाहिगुरु जी का खालसा, वाहिगुरु जी की फतेह। सतगुरु जी की साजी नवाजी, परम सन्मान योग गुरु रूप खालसा साध संगत जी, अकाल पुरख वाहिगुरु जी की महाकृपालता हुई है, जो पूर्ण ब्रह्म ज्ञानी तत्वे ते महापुरश संत बाबा ठाकुर सिंह जी सिमरण की मूरत नाम रसीए, उन्हां दी दूसरी बरसी के संबंध में जो परसों के रोज तो गुरु दरबार में श्री अखंड पाठ साहब समेत जपजी साहब के पाठां दे रखे सन, उन्हां दे साथ संगत जी निर्विघ्नता सहित भोग पाए, उपरंत गुरु सवारियां दी रस भिन्नी रसना तो गुरु की बाणी के कीर्तन सतसंगी जनां ने सरवण कीते लाहा प्राप्त किया है। गुरमुख भाई सुखविंदर सिंह जी जिहड़े प्रबंधक कमेटी वालों नौजवानों का संगत का धन्यवाद कर रहे सन, उन्होंने साध संगत कुछ वचन किए, क्योंकि नौजवानों ने साध संगत प्रबंधकों के सहयोग नाल ये बरसी इत्थे बाबा जी की मनाउण का सारा उद्यम किया, तो उन्होंने ये गल आखी भई ये नौजवानों विच प्यार जिहड़ा साध संगत ये बाबा जी की देण है। इत्थों ही मैं गल शुरू करा, क्योंकि महापुरशां का जीवन जिहड़ा कहना साध संगत ये नहीं मेरे वस की गल, साध जना की अचरज कथा, महाराज कहिंदे ने साधु दी भाई को तुसी की गल कर लोगे, जिन्हें मन जितया साध संगत जेड़ा इंद्रिय जित है, जेड़ा प्यार दी मूर्त है, जेड़ा खिमा दा समुंदर है, जेड़ा साध संगत पारपकार दे नाल नको नक भरिया पिया, जेड़ा सारिया नू गल ना लाउणा चाहुंदा है, उहदे साध संगत आपां कुछ कु गुण बारी बारी दस सकते हैं, उहदे अंदर वर्तन वाली कला का आपां नू कोई पता नहीं, पर यह सारिआं नू साध संगत पता भी बाबा जी वर्गी दया ते खिमा दी प्रेम दी साध संगत मूर्त कदे कदे संसार ते आउंदी है, कदे कदे उहनां दी याद विच साध संगत तुसीं जुड़ बैठे जे सारे जाने, ये बाबा जी दी देण है, आ बाबा जी दी देण है साध संगत, ये जिहड़ी संगत आई है ये किसे लालच करके नहीं आई, यह संगत साध संगत उन्होंने प्रेम करके आई है। आ नौजवानों ने जिहड़ा अज उद्यम किया साध संगत, इन्हां नूं पुछिया बनता है बाबा जी के नां ते साध संगत ते जान देण लई तैयार है, बाबा जी की देण है, यह बाबा जी की साध संगत देण है। बीबी हरमीत कौर जी का जिक्र किया, शहीद भाई अमरीक सिंह जी
ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਾਧ ਸੰਗਤ ਪ੍ਰਧਾਨ ਜਿਨ੍ਹਾਂ ਨੇ 84 ਵਿੱਚ ਆਪਣੇ ਤਨ ਦਾ ਬਲੀਦਾਨ ਦੇ ਦਿੱਤਾ ਸਾਧ ਸੰਗਤ, ਉਹਨਾਂ ਦਾ ਪਰਿਵਾਰ ਇੱਥੇ ਆਇਆ, ਤੁਸੀਂ ਮਿਲਣਾ ਵੀ ਹੈ, ਸਨਮਾਨਿਤ ਵੀ ਉਹਨਾਂ ਨੂੰ ਕੀਤਾ ਜਾਣਾ ਹੈ, ਉਹਨਾਂ ਨੂੰ ਪੁੱਛ ਲਿਆ ਜਾਵੇ ਬਾਬਾ ਜੀ ਦੀ ਕੀ ਦੇਣ ਹੈ। ਕਿਉਂਕਿ ਸਾਧੂ ਮਹਾਤਮਾ ਦਾ ਸਾਧ ਸੰਗਤ ਕਦੀ ਵੀ ਇੱਕ ਪੱਖ ਵੇਖ ਕੇ ਆਪਾਂ ਕੋਈ ਵਚਨ ਨਹੀਂ ਕਰ ਸਕਦੇ, ਕੋਈ ਨਿਰਣਾ ਨਹੀਂ ਕਰ ਸਕਦੇ, ਕੋਈ ਫੈਸਲਾ ਨਹੀਂ ਕਰ ਸਕਦੇ। ਪਰ ਅੱਜ ਸਾਧ ਸੰਗਤਾਂ ਨੌਜਵਾਨਾਂ ਦਾ ਠਾਠਾ ਮਾਰਦਾ ਹੜ, ਇਹ ਸਾਨੂੰ ਸਾਧ ਸੰਗਤ ਪਕਾਰ ਪਕਾਰ ਕੇ ਕਹਿੰਦਾ ਵੀ ਇਹ ਬਾਬਾ ਜੀ ਦੀ ਦੇਣ ਹੈ। ਇਹਨਾਂ ਦੇ ਅੰਦਰ ਜਿਹੜਾ ਪ੍ਰੇਮ ਦਾ ਸਾਧ ਸੰਗਤ ਉਹਨਾਂ ਨੇ ਬੂਟਾ ਲਾ ਦਿੱਤਾ, ਇਹ ਬਾਬਾ ਜੀ ਦੀ ਦੇਣ ਹੈ। ਜਿਵੇਂ ਕੌਮ ਨੂੰ ਉਹਨਾਂ ਨੇ 20 ਸਾਲ ਸਾਧ ਸੰਗਤ ਇੱਕ ਮੁੱਠ ਰੱਖਿਆ, ਇਹ ਬਾਬਾ ਜੀ ਦੀ ਦੇਣ ਹੈ। ਅਸੀਂ ਨੇੜੇ ਰਹਿ ਕੇ ਸਾਧ ਸੰਗਤ ਬਾਬਾ ਜੀ ਦੇ ਜੀਵਨ ਨੂੰ ਵੇਖਿਆ। ਰਾਤ 11:30 ਵਜੇ ਤੋਂ ਸਾਧ ਸੰਗਤ 2 ਵਜੇ ਤੱਕ ਦਾ ਉਹਨਾਂ ਦਾ ਸੌਣ ਦਾ ਸਮਾਂ, ਉਦੋਂ ਬਾਅਦ ਸਾਰਾ ਸਾਰਾ ਦਿਨ ਸਾਧ ਸੰਗਤ ਸੰਗਤਾਂ ਦੇ ਵਿੱਚ ਵਿਚਰਨਾ ਤੇ ਨਾਲ ਆਪਣਾ ਨਿਤਨੇਮ ਬਾਣੀ ਦਾ ਪ੍ਰਵਾਹ ਵੀ ਚੱਲਦਾ ਰੱਖਣਾ, ਇਹ ਸਾਧ ਸੰਗਤ ਜੀ ਬਾਬਾ ਜੀ ਦੀ ਦੇਣ ਹੈ। ਕਿਉਂਕਿ ਉਹ ਕਹਿ ਕੇ ਗਏ ਸਨ, ਉਹਨਾਂ ਨੇ ਬੇਨਤੀ ਕੀਤੀ ਵੀ ਆਹ ਨੌਜਵਾਨ ਵੇਖੋ, ਇਹਨਾਂ ਦਾ ਪਿਆਰ ਵੇਖੋ। ਇਹ ਸਾਧ ਸੰਗਤ ਹੋ ਸਕਦਾ ਪੰਜਾਬੀ ਘੱਟ ਸਮਝਦੇ ਹੋਣ, ਇਹਨਾਂ ਨੇ ਬਾਬਾ ਜੀ ਦੇ ਬਚਨ ਨਹੀਂ ਸੁਣੇ, ਸਿਰਫ ਬਾਬਾ ਜੀ ਦਾ ਜੀਵਨ ਵੇਖਿਆ ਤੇ ਮਹਾਂਪੁਰਸ਼ਾਂ ਦਾ ਜੀਵਨ ਸਾਧ ਸੰਗਤ ਪ੍ਰਚਾਰ ਹੁੰਦਾ, ਜਿਹੜਾ ਕਿਰਪਾ ਕਰ ਗਿਆ, ਜਿਹੜਾ ਇਹ ਕੌਤਕ ਕਰ ਗਿਆ, ਇਹ ਬਾਬਾ ਜੀ ਦੀ ਦੇਣ ਹੈ। ਅਕਾਲ ਤਖਤ ਸਾਹਿਬ ਸਰਕਾਰੀ ਸੇਵਾ ਵਾਲਾ ਢਾਹ ਕੇ ਸਾਧ ਸੰਗਤ ਨਵੀਂ ਬਿਲਡਿੰਗ ਬਾਬਾ ਜੀ ਨੇ ਉਸਾਰ ਦਿੱਤੀ, ਇਹ ਬਾਬਾ ਜੀ ਦੀ ਦੇਣ ਹੈ। ਭਾਈ ਤੀਰਥ ਸਿੰਘ ਜੀ ਟੀਵੀ ਡੇਲ ਤੋਂ ਇੱਥੇ ਬੈਠੇ ਆ, ਉਹਨਾਂ ਦੇ ਬੱਚੇ ਇੱਥੇ ਆਏ ਨੇ, ਸਾਧ ਸੰਗਤ ਬਿਨਾਂ ਕੁਝ ਕਹਿਣ ਤੋਂ ਉਹਨਾਂ ਦੇ ਘਰੋਂ ਅਲਾਮਤਾਂ ਨਿਕਲ ਜਾਣ ਤੇ ਉਹ ਅੰਮ੍ਰਿਤਧਾਰੀ ਹੋ ਕੇ ਬੱਚਾ ਆਖੇ ਮੈਂ ਬਾਬਾ ਜੀ ਦੇ ਦਰਸ਼ਨ ਕਰਕੇ ਆਇਆ ਤੇ ਬਾਬਾ ਜੀ ਨੇ ਮੇਰੇ ਤੇ ਕਿਰਪਾ ਕੀਤੀ, ਆਦਿ ਤੋਂ ਅੱਜ ਤੋਂ ਬਾਅਦ ਮੈਂ ਅੰਮ੍ਰਿਤਧਾਰੀ ਹਾਂ, ਇਹ ਬਾਬਾ ਜੀ ਦੀ ਦੇਣ। ਇੱਥੇ ਸਰਵਣ ਸਿੰਘ ਹੋਣੀ ਬੈਠੇ ਹੋਣਗੇ, ਉਹਨਾਂ ਨੂੰ ਪੁੱਛੋ ਬਾਬਾ ਜੀ ਦੀ ਦੇਣ। ਬੀਬੀ ਜੀ ਆ ਜਾਣਗੇ ਘੜੀ ਕੁ ਤੱਕ ਸਾਧ ਸੰਗਤ, ਉਹਨਾਂ ਨੂੰ ਪੁੱਛੋ ਬਾਬਾ ਜੀ ਦੀ ਦੇਣ। ਸੋ ਭਾਈ ਈਸ਼ਰ ਸਿੰਘ ਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਸਾਧ ਸੰਗਤ ਸਪੁੱਤਰ ਹੈ, ਉਹਨਾਂ ਦਾ ਜਦੋਂ ਆਨੰਦ ਕਾਰਜ ਹੋਇਆ ਸੀ ਅਸੀਂ ਮੌਕੇ ਤੇ ਸਾਂ। ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਨੇ ਸਾਧ ਸੰਗਤ ਉਦੋਂ ਕੀਰਤਨ ਕੀਤਾ ਸੀ ਤੇ ਸਾਰੇ ਸਮਾਗਮ ਵਿੱਚ ਅਸੀਂ 7-8 ਦਿਨ ਪਹਿਲਾਂ ਦੇ ਉੱਥੇ ਪਹੁੰਚੇ ਸਾਂ। ਉਹ ਸੰਤਾਂ ਦੇ ਭਚੱਗੀ ਆ, ਉਹਨਾਂ ਨੂੰ ਪੁੱਛੋ ਵੀ ਬਾਬਾ ਜੀ ਦੀ ਕੀ ਦੇਣ ਹੈ। ਬਹੁਤ ਸਾਰੇ ਪਰਿਵਾਰਾਂ ਦਾ ਸਾਧ ਸੰਗਤ ਮੈਂ ਅਮਰੀਕਾ ਤੇ ਕੈਨੇਡਾ ਤੋਂ ਜ਼ਿਕਰ ਕਰ ਸਕਦਾ, ਤੁਸੀਂ ਉਹਨਾਂ ਨੂੰ ਪੁੱਛੋ ਬਾਬਾ ਜੀ ਦੀ ਦੇਣ। ਮਾਤਾ ਸਾਧ ਸੰਗਤ ਗਦਲੀ ਵਾਲੀ ਭਾਈ ਹਰਜਿੰਦਰ ਸਿੰਘ ਜਿੰਦੇ ਦੀ ਹੈ, ਉਹਨੂੰ ਤੁਸੀਂ ਪੁੱਛੋ ਬਾਬਾ ਜੀ ਦੀ ਦੇਣ। ਬਾਬਾ ਜੀ ਦੀ ਦੇਣ ਸਾਧ ਸੰਗਤ ਕੌਮ ਨੂੰ ਕੀ ਹੈ ਗਿਣਤੀ ਨਹੀਂ ਕਰਕੇ ਕੋਈ ਦੱਸ ਸਕਦਾ। ਉਹਨਾਂ ਗੁਰਮੁਖਾਂ ਨੇ ਸਾਧ ਸੰਗਤ ਬਚਨ ਕੀਤੇ, ਮੈਨੂੰ ਤਾਂ ਚੇਤੇ ਆਇਆ ਭਾਈ ਬਾਬਾ ਜੀ ਦੀ ਦੇਣ ਕਰਕੇ ਸਾਧ ਸੰਗਤ ਤੁਸੀਂ ਸਾਰੇ ਬੈਠੇ ਜੇ। ਕਿਸੇ ਨੂੰ ਇੱਕ ਤਿਲ ਮਾਤਰ ਦਾ ਲਾਲਚ ਨਹੀਂ, ਅੱਜ ਜਿੰਨੇ ਗੁਰਮੁਖ ਆਏ ਤੇ ਤਿਲ ਧਰਨ ਲਈ ਥਾਂ ਨਹੀਂ ਆਪਾਂ ਨੂੰ ਨਜ਼ਰ ਪੈਣ ਡਿਆ। ਇਹ ਸਾਰੀ ਸਾਧ ਸੰਗਤ ਬਾਬਾ ਜੀ ਦੀ ਦੇਣ ਹੈ ਤੇ ਬੇਨਤੀ ਕਰ ਸਕਦੇ ਹਾਂ ਸਿਰਫ ਆਪਾਂ ਵੀ ਮਹਾਰਾਜ ਇੱਦਾਂ ਹੀ ਕਿਰਪਾ ਕਰੀ ਰੱਖਿਓ, ਇਹ ਨੌਜਵਾਨ ਇਸੇ ਤਰ੍ਹਾਂ ਸਿੱਖੀ ਨਾਲ ਜੁੜੇ ਰਹਿਣ। ਅਸੀਂ ਸਾਧ ਸੰਗਤ ਹੋ ਸਕਦਾ ਸਾਰੀ ਉਮਰ ਪ੍ਰਚਾਰ ਕਰੀਏ, ਸਾਰੀ ਉਮਰ ਪ੍ਰਚਾਰ ਕਰੀਏ ਤੇ ਸਾਧ ਸੰਗਤ ਜਿੰਨੇ ਸਾਡੀ ਉਮਰ ਦੇ ਸਾਲ ਬਣਨਗੇ ਇੰਨੇ ਪ੍ਰਾਣੀ ਅਸੀਂ ਗੁਰੂ ਨਾਲ ਜੋੜ ਸਕੀਏ, ਕੋਈ ਸਾਡੀ ਗਰੰਟੀ ਨਹੀਂ। ਪਰ ਆਹ ਜਿੰਨੇ ਜੁੜੇ ਬੈਠੇ ਤੁਸੀਂ ਵੇਖਦੇ ਜੇ ਸਾਧ ਸੰਗਤ, ਤੇ ਸਾਰੀ ਬਾਬਾ ਜੀ ਦੀ ਦੇਣ ਹੈ। ਐਸੇ ਬਾਬਾ ਜੀ ਦੇ ਜੀਵਨ ਦੀ ਕਿੱਥੋਂ ਗਾਥਾ ਸ਼ੁਰੂ ਕਰੀਏ। ਉਹਨਾਂ ਦਾ ਜਨਮ ਤੇ ਸਾਧ ਸੰਗਤ 1915 ਵਿੱਚ ਹੋਇਆ, ਪਿੰਡ ਈਚੋ ਗਿੱਲ ਅਟਾਰੀ ਤੋਂ 6 ਕਿਲੋਮੀਟਰ ਪਾਕਿਸਤਾਨ ਵਾਲੇ ਪਾਸੇ ਨੂੰ ਕਰਕੇ ਪੈਂਦਾ। ਉੱਥੇ ਬਾਬਾ ਬਹਾਦਰ ਸਿੰਘ ਤੇ ਮਾਤਾ ਪ੍ਰੇਮ ਕੌਰ ਜੀ ਇੱਕ ਇਹੋ ਜਿਹੀ ਗੁਰਸਿੱਖੀ ਨੂੰ ਪ੍ਰਣਾਈ ਹੋਈ ਸਾਧ ਸੰਗਤ ਜੋੜੀ ਰਹਿੰਦੀ ਹੈ, ਜਿਨ੍ਹਾਂ ਦੇ ਘਰੇ ਬਾਬਾ ਠਾਕਰ ਸਿੰਘ ਜੀ ਨੇ ਜਨਮ ਲਿਆ 1915 ਵਿੱਚ। ਉਹਨਾਂ ਦੇ ਉਵੇਂ 3 ਭਰਾਤਾ ਤੇ 2 ਭੈਣਾਂ ਵੀ ਹੋਰ ਨੇ, ਪਰ ਬਾਬਾ ਠਾਕਰ ਸਿੰਘ ਜੀ ਦਾ ਸਾਧ ਸੰਗਤ ਜਨਮ ਤੋਂ ਹੀ ਸੁਭਾਅ ਬਰਾਗ ਵਾਲਾ। ਜਨਮ ਤੋਂ ਹੀ ਜਦੋਂ ਥੋੜ੍ਹੀ ਜਿਹੀ ਸੁਰਤ ਸੰਭਾਲੀ ਆਪਣੇ ਪਿਤਾ ਜੀ ਨਾਲ ਖੇਤੀ ਦਾ ਕੰਮ ਕਰਨਾ ਸ਼ੁਰੂ ਕੀਤਾ ਤੇ ਆਪਣੇ ਪਿਤਾ ਜੀ ਨੂੰ ਜਪਜੀ ਸਾਹਿਬਾਂ ਦੇ ਪਾਠ ਕਰਦੇ ਵੇਖ ਕੇ ਇੱਕ ਵਾਰੀ ਬਾਬਾ ਜੀ ਨੇ ਪੁੱਛਿਆ ਸੀ ਵੀ ਪਿਤਾ ਜੀ ਇਹ ਕਦੀ ਕਦੀ ਤੁਸੀਂ ਸਮਾਧੀ ਆਨੰਦ ਵਿੱਚ ਆ ਜਾਂਦੇ ਜੇ ਬਾਣੀ ਪੜ੍ਹਦੇ ਕਿਹੋ ਜਿਹਾ ਆਨੰਦ ਤੁਹਾਨੂੰ ਆਉਂਦਾ। ਤੇ ਬਾਬਾ ਬਹਾਦਰ ਸਿੰਘ ਜੀ ਨੇ ਆਖਿਆ ਠਾਕਰ ਸਿਆਂ ਮੈਂ ਬੋਲ ਕੇ ਤਾਂ ਨਹੀਂ ਦੱਸ ਸਕਦਾ, ਪਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਕਈ ਵਾਰ ਮਨ ਇੰਨੇ ਪ੍ਰੇਮ ਨਾਲ ਭਰ ਜਾਂਦਾ ਵੀ ਪ੍ਰਕਾਸ਼ ਹੀ ਪ੍ਰਕਾਸ਼ ਦਿਸਦਾ, ਉਦੋਂ ਅੱਗੇ ਕੁਝ ਨਹੀਂ ਦਿਸਦਾ। ਤੇ ਉਹਨਾਂ ਬਚਨਾਂ ਨੇ ਸਾਧ ਸੰਗਤ ਫਿਰ ਬਾਬਾ ਜੀ ਦੇ ਅੰਦਰ ਨੂੰ ਟੁੰਬਿਆ ਤੇ ਕਈ ਕਈ ਜਪਜੀ ਸਾਹਿਬ ਦੇ ਪਾਠ ਬਾਬਾ ਜੀ ਨੇ ਜਥੇ ਵਿੱਚ ਜਾਣ ਤੋਂ ਪਹਿਲਾਂ ਸ਼ੁਰੂ ਕਰ ਦਿੱਤੇ। ਫਿਰ ਉਹਨਾਂ ਦੇ ਪਿਤਾ ਜੀ ਇੱਕ ਵਾਰ ਸਾਧ ਸੰਗਤ ਗੁਰਦੁਆਰਾ ਸੁਧਾਰ ਲਹਿਰ ਦੇ ਸੰਬੰਧ ਵਿੱਚ ਜੇਲ੍ਹ ਵਿੱਚ ਗਏ। ਉੱਥੇ ਜੇਲ੍ਹ ਵਿੱਚ ਭਾਈ ਕੇਹਰ ਸਿੰਘ ਜੀ ਮਾੜੀ ਕੰਬੋਕੇ ਵਾਲੇ ਸਾਧ ਸੰਗਤ ਮਾੜੀ ਮੇਘੇ ਵਾਲੇ ਉਹਨਾਂ ਦੇ ਨਾਲ ਉਹਨਾਂ ਦਾ ਮੇਲ ਹੋਇਆ। ਉੱਥੇ ਬਚਨ ਬਲਾਸ ਕਰਦਿਆਂ ਉਹਨਾਂ ਨੇ ਆਪਣੇ ਸਪੁੱਤਰ ਬਾਬਾ ਠਾਕਰ ਸਿੰਘ ਜੀ ਦੀ ਅਵਸਥਾ ਬਾਬਤ ਸਾਧ ਸੰਗਤ ਕੁਝ ਕੁ ਬਚਨ ਕੀਤੇ ਭਈ ਉਹ ਮੇਰਾ ਭਚੰਗੀ ਏਦਾਂ ਦਾ ਬਰਾਗਮਈ ਅਵਸਥਾ 'ਚ ਰਹਿੰਦਾ,
ਕਿਉਂਕਿ ਕਈ ਵਾਰ ਸਾਧ ਸੰਗਤ ਉਹਨਾਂ ਨੂੰ ਵਿਆਹ ਵਾਸਤੇ ਵੀ ਬੇਨਤੀ ਕੀਤੀ ਪਰ ਬਾਬਾ ਜੀ ਨੇ ਟਾਲ ਦੇਣਾ ਹਰ ਵੇਲੇ। ਉਹਨਾਂ ਨੇ ਆਖਿਆ ਫਿਰ ਤਾਂ ਬੜੀ ਚੰਗੀ ਗੱਲ ਹੈ ਬਾਬਾ ਬਹਾਦਰ ਸਿੰਘ ਜੀ, ਜੇ ਤੁਹਾਡੇ ਘਰ ਇਹੋ ਜਿਹਾ ਚੰਗੀ ਆ ਤੇ ਫਿਰ ਮੈਂ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਨੂੰ ਜਾਣਦਾ, ਜਿਹੜੇ ਕਲਗੀਧਰ ਪਾਤਸ਼ਾਹ ਜੀ ਦੀ ਚਲਾਈ ਹੋਈ ਦਮਦਮੀ ਟਕਸਾਲ ਦਾ ਪ੍ਰਚਾਰ ਇਸ ਵੇਲੇ ਕਰ ਰਹੇ ਆ, ਭਿੰਡਰ ਕਲਾਂ ਪਿੰਡ ਵਿੱਚ ਰਹਿੰਦੇ ਆ, ਭਾਈ ਮੇਰੀ ਸਲਾਹ ਆਪਾਂ ਤੁਹਾਡੇ ਕਾਕੇ ਨੂੰ ਉੱਥੇ ਲੈ ਕੇ ਚੱਲੀਏ। ਜਦੋਂ ਜੇਲ੍ਹ ਤੋਂ ਸਾਧ ਸੰਗਤ ਰਿਹਾ ਹੋ ਕੇ ਆਏ, ਉਸ ਵੇਲੇ ਫਿਰ ਭਾਈ ਕੇਹਰ ਸਿੰਘ ਜੀ ਨੂੰ ਨਾਲ ਲੈ ਕੇ ਸਾਧ ਸੰਗਤ ਬਾਬਾ ਜੀ ਨੂੰ ਉੱਥੇ ਭਿੰਡਰੀ ਖੜਿਆ ਗਿਆ। ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਮਹਾਂਪੁਰਸ਼ ਬ੍ਰਹਮ ਗਿਆਨੀ ਤਤ ਬੇਤੇ ਨਾਮ ਰਸੀਏ ਵਿਦਿਆ ਮਾਰ ਟੰਡ, ਜਦੋਂ ਉਹਨਾਂ ਦੇ ਸਾਧ ਸੰਗਤ ਜਾ ਕੇ ਦਰਸ਼ਨ ਕੀਤੇ, ਉਹਨਾਂ ਨੇ ਫਤਿਹ ਬੁਲਾਈ ਤੇ ਉਹਨਾਂ ਨੇ ਪੁੱਛਿਆ ਗੁਰਸਿੱਖ ਜੀ ਕਿੰਨਾ ਕੁ ਪੜ੍ਹੇ ਜੇ? ਤਾਂ ਬਾਬਾ ਜੀ ਨੇ ਆਖਿਆ ਮਹਾਂਪੁਰਸ਼ੋ, ਗੁਰਮੁਖੀ ਅੱਖਰ ਹੀ ਸਿਰਫ ਜਿਹੜੇ ਪਿਤਾ ਜੀ ਨੇ ਪੜ੍ਹਾਏ ਉਹਨੇ ਕੁ ਜਾਣਦਾ, ਨਿਤਨੇਮ ਕਰ ਸਕਦਾ, ਇਹਦੋਂ ਵੱਧ ਮੈਂ ਕੁਝ ਨਹੀਂ ਪੜ੍ਹਿਆ। ਉਸ ਵੇਲੇ ਸਾਧ ਸੰਗਤ ਭਾਈ ਕਪੂਰ ਸਿੰਘ ਜੀ ਸੁਧਾਰ ਵਾਲਿਆਂ ਨੂੰ ਮਹਾਂਪੁਰਸ਼ਾਂ ਨੇ ਆਵਾਜ਼ ਮਾਰੀ ਤੇ ਆਖਿਆ ਕਪੂਰ ਸਿੰਘ ਇਹ ਬੜੀ ਦੂਰੋਂ ਆਇਆ ਗੁਰੂ ਕਾ ਸਿੱਖ, ਇਹਦੀ ਸੰਥਿਆ ਤੂੰ ਆਪ ਕਰਵਾਉਣੀ ਆ। ਤੇ 2 ਸਾਲਾਂ ਵਿੱਚ ਸਾਧ ਸੰਗਤ ਭਾਈ ਕਪੂਰ ਸਿੰਘ ਜੀ ਸੁਧਾਰ ਵਾਲਿਆਂ ਨੇ ਸੰਤ ਬਾਬਾ ਠਾਕੁਰ ਸਿੰਘ ਜੀ ਦੀ ਸੰਥਿਆ ਕਰਵਾਈ। ਉਹਨਾਂ 2 ਸਾਲਾਂ ਵਿੱਚ ਸਾਧ ਸੰਗਤ ਗੁਰਮਤਿ ਦੀ ਗੁਰਬਾਣੀ ਦੀ ਪੜ੍ਹਾਈ ਦੇ ਨਾਲ ਨਾਲ ਦਰਬਾਰ ਦੀ ਸਮੁੱਚੀ ਸੇਵਾ ਬਾਬਾ ਜੀ ਦੇ ਜ਼ਿੰਮੇ ਰਹੀ। ਉਹ ਸੇਵਾ ਕਰਦਿਆਂ ਵੇਖ ਕੇ ਸਾਧ ਸੰਗਤ ਕਈ ਵਾਰ ਕਈ ਤਰ੍ਹਾਂ ਦੇ ਸੁਭਾਵਾਂ ਵਾਲੇ ਜਥੇ ਵਿੱਚ ਹੁੰਦੇ ਨੇ ਗੁਰਮੁਖ, ਕੁਝ ਕੁ ਸਿੰਘਾਂ ਨੇ ਈਰਖਾ ਕੀਤੀ ਬਾਬਾ ਜੀ ਦੇ ਨਾਲ। ਤੇ ਇੱਕ ਵਾਰੀ ਤੁਗਲ ਪਿੰਡ ਵਿੱਚ ਸਾਧ ਸੰਗਤ ਜਥਾ ਸੀ ਤੇ ਬਾਬਾ ਜੀ ਨੇ ਮਨ 'ਚ ਵਿਚਾਰ ਕੀਤੀ ਵੀ ਚਲੋ ਆਪਾਂ ਬਾਣੀ ਪੜ੍ਹਨੀ ਆ, ਹੁਣ ਬਾਣੀ ਪੜ੍ਹਨੀ ਤਾਂ ਸਿੱਖ ਲਈ, ਸੰਥਿਆ ਕਰ ਲਈ, ਮਹਾਂਪੁਰਸ਼ਾਂ ਦੀ ਕੁਝ ਸੇਵਾ ਵੀ ਕੀਤੀ, ਕੁਝ ਦਰਸ਼ਨ ਵੀ ਕੀਤੇ, ਤੇ ਕਿਉਂ ਨਾ ਘਰੇ ਚੱਲੀਏ, ਮਾਤਾ ਪਿਤਾ ਦੀ ਸੇਵਾ ਕਰਾਂਗੇ ਨਾਲੇ ਉੱਥੇ ਬਾਣੀ ਪੜ੍ਹਾਂਗੇ। ਇਹ ਮਨ 'ਚ ਫੁਰਨਾ ਬਣਿਆ। ਦੁਪਹਿਰੇ ਲੰਗਰ ਦੀ ਸੇਵਾ ਸਮਾਪਤ ਕਰਕੇ ਸਾਧ ਸੰਗਤ ਨਹਿਰ ਦੇ ਕਿਨਾਰੇ ਤੇ ਇੱਕ ਕਿੱਕਰ ਦਾ ਦਰਖਤ ਸੀ ਉੱਥੇ ਜਾ ਕੇ ਬਾਬਾ ਜੀ ਲੰਮੇ ਪੈ ਗਏ ਛਾਵੇਂ, ਤੇ ਥੋੜ੍ਹਾ ਜਿਹਾ ਨੀਂਦ ਦਾ ਝਲਕਾਰਾ ਆਇਆ, ਮਾੜੀ ਜੀ ਅੱਖ ਲੱਗੀ ਤੇ ਇੱਕ ਸੁਪਨਾ ਆਇਆ। ਸੁਪਨੇ ਵਿੱਚ ਇੱਕ ਸਾਧ ਸੰਗਤ ਗੁਰਮੁਖ ਪਿਆਰੇ ਨੇ ਦਰਸ਼ਨ ਦਿੱਤੇ ਤੇ ਆਖਿਆ ਤੂੰ ਏਡੀ ਛੇਤੀ ਉਪਰਾਮ ਹੋ ਗਿਆ ਤੇ ਪਿੰਡ ਨੂੰ ਜਾਣ ਦੀ ਸੋਚੀ ਬੈਠਾ, ਅਜੇ ਤੇ ਤੂੰ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਹੈ। ਉਸੇ ਵੇਲੇ ਅੱਖ ਖੁੱਲ ਗਈ ਤੇ ਹੈਰਾਨ ਹੋ ਕੇ ਸੋਚਦੇ ਵੀ ਇਹ ਕੌਣ ਸੀ ਤੇ ਮੈਂ ਕਿੱਦਾਂ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਹੈ, ਮੈਂ ਮਹਾਂਪੁਰਸ਼ਾਂ ਦੀ ਸੇਵਾ ਤੱਕ ਕਿਵੇਂ ਅੱਪੜ ਸਕਦਾ? ਤੇ ਸਾਧ ਸੰਗਤ ਸਿਰਫ 3 ਦਿਨ ਲੰਘੇ, ਭਾਈ ਕਰਮ ਸਿੰਘ ਜੀ ਜਿਹੜੇ ਮਹਾਂਪੁਰਸ਼ਾਂ ਦੇ ਗੜਬਈ ਸਨ, ਕਿਸੇ ਗੱਲੋਂ ਸੰਤ ਬਾਬਾ ਗੁਰਬਚਨ ਸਿੰਘ ਜੀ ਮਹਾਂਪੁਰਸ਼ਾਂ ਨਾਲ ਨਾਰਾਜ਼ ਹੋਏ ਤੇ ਸਾਧ ਸੰਗਤ ਉਹ ਆਪਣੇ ਘਰ ਨੂੰ ਤੁਰ ਪਏ। ਜਦੋਂ ਉਹ ਗੜਬਈ ਦੀ ਸੇਵਾ ਛੱਡ ਕੇ ਚਲੇ ਗਏ ਤੇ ਸਾਰੇ ਜਥੇ ਨੂੰ ਰਾਤ ਮਹਾਂਪੁਰਸ਼ਾਂ ਨੇ ਸਾਧ ਸੰਗਤ ਇਕੱਠੇ ਕੀਤਾ ਤੇ ਆਖਿਆ ਭਾਈ ਸਾਡਾ ਗੜਬਈ ਚਲਿਆ ਗਿਆ ਤੇ ਸਾਨੂੰ ਸੇਵਾ ਵਾਲੇ ਇੱਕ ਸਿੰਘ ਦੀ ਲੋੜ ਹੈ। ਉਸ ਵੇਲੇ ਸਾਧ ਸੰਗਤ 2 ਗੁਰੂ ਕੇ ਸਿੱਖ ਉੱਠੇ, ਉਹਨਾਂ ਵਿੱਚ ਇੱਕ ਭਾਈ ਸਾਧ ਸੰਗਤ ਸੁਰਜੀਤ ਸਿੰਘ ਜੀ ਸਨ ਤੇ ਇੱਕ ਉੱਚੀ ਤਲਵੰਡੀ ਪਿੰਡ ਤੋਂ ਸਨ ਗੁਰਮੁਖ। ਉਹਨਾਂ ਦੋਵਾਂ ਨੇ ਉੱਠ ਕੇ ਬੇਨਤੀ ਕੀਤੀ, ਆਖਿਆ ਮਹਾਂਪੁਰਸ਼ੋ ਅਸੀਂ ਦੋਵੇਂ ਜਾਣੇ ਸੇਵਾ ਵਾਸਤੇ ਹਾਜ਼ਰ ਹਾਂ। ਤੇ ਮਹਾਂਪੁਰਸ਼ਾਂ ਨੇ ਆਖਿਆ ਨਹੀਂ, ਇਹ ਸੇਵਾ ਬੜੀ ਕਰੜੀ ਆ ਬਾਬਾ ਸੁਰਜੀਤ ਸਿੰਘ, ਤੁਸੀਂ ਰਹਿਣ ਦਿਓ। ਉਹ ਬਹਿ ਗਏ। ਮਹਾਂਪੁਰਸ਼ਾਂ ਨੇ ਸਿੰਘਾਂ ਵਿੱਚ ਬੈਠਿਆਂ ਵਿੱਚੋਂ ਸਾਧ ਸੰਗਤ ਬਾਬਾ ਠਾਕੁਰ ਸਿੰਘ ਜੀ ਨੂੰ ਨਾਂ ਲੈ ਕੇ ਆਵਾਜ਼ ਮਾਰੀ, ਆਖਿਆ ਠਾਕੁਰ ਸਿੰਘ ਤੂੰ ਉੱਠ। ਬਾਬਾ ਜੀ ਉੱਠ ਕੇ ਆਏ, ਆਖਿਆ ਵੀ ਇਹ ਸੇਵਾ ਤੂੰ ਕਰਨੀ ਆ। ਆਖਿਆ ਸਤਿ ਭਜਨ ਜੀ। ਉਹ ਇੱਕ ਬਚਨ ਸੀ ਸਾਧ ਸੰਗਤ ਜਿਹੜਾ ਉਦਣ ਮਹਾਂਪੁਰਸ਼ਾਂ ਦਾ ਬਾਬਾ ਜੀ ਨੇ ਮੰਨਿਆ, ਉਸ ਬਚਨ ਨੂੰ ਪ੍ਰਣਾਏ ਹੋਏ ਬਾਬਾ ਜੀ ਦੇ ਅੱਗਿਓਂ ਸਾਧ ਸੰਗਤ ਵੇਖੋ ਜੀਵਨ ਕਿਵੇਂ ਦਾ ਸ਼ੁਰੂ ਹੁੰਦਾ। ਕਹਿੰਦੇ ਨੇ ਮਾਤਰ ਪਿੱਤਰ ਤਿਆਗ ਕੈ ਮਨ ਸੰਤਨ ਪਾਹੇ ਬਚਾਇਓ। ਸੇਵਾ ਕੀਤੀ, ਅਟੁੱਟ ਸੇਵਾ ਕੀਤੀ ਮਹਾਂਪੁਰਸ਼ਾਂ ਦੀ, ਆਰਾਮ ਤੇ ਸਾਧ ਸੰਗਤ ਤਿਆਗ ਹੀ ਦਿੱਤਾ। ਕਹਿੰਦੇ ਨੇ ਗੁਰ ਪੀਰਾਂ ਕੀ ਚਾਕਰੀ ਮਹਾਂ ਕਰੜੀ, ਰੱਬ ਦੇ ਪਿਆਰਿਆਂ ਦੀ, ਗੁਰੂ ਦੀ ਤੇ ਗੁਰੂ ਦੇ ਪਿਆਰਿਆਂ ਦੀ ਸੇਵਾ ਕਰਨੀ ਸਾਧ ਸੰਗਤ ਔਖੀ ਹੈ, ਪਰ ਫਲ ਕੀ ਨਿਕਲਦਾ? ਕਹਿੰਦੇ ਮਹਾਂ ਕਰੜੀ ਸੁਖ ਸਾਰ, ਸੁਖ ਬਹੁਤ ਦਿੰਦੀ ਜੇ ਕੋਈ ਕਰ ਲਵੇ ਤੇ, ਹੈ ਔਖੀ। ਔਖੀ ਇਸ ਕਰਕੇ ਸਾਧ ਸੰਗਤ, ਗੁਰੂ ਦਾ ਆਪਾਂ ਹੁਕਮ ਬਚਣਾ ਮੰਨਣਾ ਤੇ ਅੰਮ੍ਰਿਤ ਵੇਲੇ ਜਾਗਣ ਦਾ ਹਰੇਕ ਸਿੱਖ ਨੂੰ ਸਾਧ ਸੰਗਤ ਹੁਕਮ ਹੈ, ਪਰ ਹੈ ਬੜਾ ਔਖਾ। ਅੰਮ੍ਰਿਤ ਵੇਲੇ ਜਾਗਣਾ ਹੈ ਬੜਾ ਔਖਾ, ਪਰ ਜੇ ਕੋਈ ਜਾਗੇ ਉਹਦਾ ਫਿਰ ਫਲ ਵੇਖੇ। ਇੱਕ ਵਾਰੀ ਬਚਨ ਮੰਨ ਲਿਆ ਸੇਵਾ ਦਾ, ਸੇਵਾ ਕਰੀ ਗਏ, ਪਰ ਥੋੜ੍ਹੀ ਥੋੜ੍ਹੀ ਈਰਖਾ ਸਾਧ ਸੰਗਤ ਨਾਲ ਨਾਲ ਜਦੋਂ ਚੱਲੀ ਤੇ ਇੱਕ ਵਾਰੀ ਬੇਨਤੀ ਕਰ ਦਿੱਤੀ ਮਹਾਂਪੁਰਸ਼ਾਂ ਨੂੰ। ਆਖਿਆ ਮਹਾਂਪੁਰਸ਼ੋ ਮੈਂ ਘਰੇ ਚੱਲਦਾ, ਮਾਤਾ ਪਿਤਾ ਦੀ ਸੇਵਾ ਕਰਦਾ, ਨਾਲੇ ਉੱਥੇ ਖੇਤੀ ਵਿੱਚ ਪਿਤਾ ਜੀ ਦਾ ਹੱਥ ਵਡਾਵਾਂਗਾ। ਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ ਆਖਿਆ ਠਾਕੁਰ ਸਿੰਘ ਮਾਤਾ ਪਿਤਾ ਦੀ ਚਿੰਤਾ ਨਾ ਕਰ, ਉਹ ਗੁਰੂ ਦੇ ਆਸਰੇ ਤੇ ਰਹਿਣ ਦੇ। ਇੱਕ ਵਾਰੀ ਆਖਿਆ, ਦੂਜੀ ਵਾਰੀ ਨਹੀਂ ਆਖਣਾ ਪਿਆ, ਘਰੋਂ ਸੁਨੇਹਾ ਆ ਗਿਆ ਤੁਹਾਡੇ ਪਿਤਾ ਜੀ ਚੜ੍ਹਾਈ ਕਰ ਗਏ ਆ, ਘਰੋਂ ਸੁਨੇਹਾ ਆ ਗਿਆ ਮਾਤਾ ਜੀ ਚੜ੍ਹਾਈ ਕਰ ਗਏ ਆ,
ਬੇਨਤੀ ਨਹੀਂ ਕੀਤੀ ਤੂੰ ਮੈਨੂੰ ਜਾਣ ਦਿਓ ਜੀ, ਸਿਰਫ ਇੰਨਾ ਦੱਸਿਆ ਮਹਾਂਪੁਰਸ਼ੋਂ ਮਾਤਾ ਪਿਤਾ ਚੜ੍ਹਾਈ ਕਰ ਗਏ ਆ। ਮਹਾਂਪੁਰਸ਼ਾਂ ਨੇ ਆਖਿਆ ਠਾਕੁਰ ਸਿੰਘ ਇੱਕ ਸਹਿਜ ਪਾਠ ਦਾ ਭੋਗ ਪਾ ਦੇ, ਅਰਦਾਸ ਕਰ, ਕੋਈ ਗੱਲ ਨਹੀਂ। ਸਹਿਜ ਪਾਠ ਦਾ ਭੋਗ ਪਾ ਦਿੱਤਾ, ਅਰਦਾਸ ਕਰ ਦਿੱਤੀ ਅਤੇ ਉੱਥੇ ਹੀ ਸਾਧ ਸੰਗਤ ਫਿਰ ਸੇਵਾ ਵਿੱਚ ਲੱਗ ਗਏ। ਇੱਕ ਵਾਰ ਹੁਣ ਸੇਵਾ ਦਾ ਸਾਧ ਸੰਗਤ ਪੂਰਨਾ ਪਾਉਣਾ ਆਪਣਾ ਜੀਵਨ ਵੇਚ ਕੇ ਪਾਇਆ ਜਾ ਸਕਦਾ। ਸੇਵਾ ਅਤੇ ਸਿੱਖੀ ਦੀ ਬਾਬਤ ਭਾਈ ਗੁਰਦਾਸ ਜੀ ਦੇ ਸਾਧ ਸੰਗਤ ਬਹੁਤ ਬਚਨ ਨੇ, ਪਰ ਮੇਰੇ ਕੋਲ ਸਮਾਂ ਸੀਮਤ ਹੈ। ਮੈਂ ਬਹੁਤ ਕੁਝ ਤੁਹਾਨੂੰ ਕਹਿਣਾ ਚਾਹੁੰਦਾ, ਬੇਨਤੀਆਂ ਕਰਨੀਆਂ ਚਾਹੁੰਦਾ, ਇਸ ਕਰਕੇ ਸੰਖੇਪ ਰੂਪ 'ਚ ਸਾਧ ਸੰਗਤ ਬੇਨਤੀਆਂ ਕਰਦਾ। ਕਨੇਡਾ ਵਿੱਚ ਸਾਂ ਅਤੇ ਬਾਬਾ ਜੀ ਰਾਤ ਦਾ 1:30 ਵਜਾ ਸੀ ਸਾਧ ਸੰਗਤ, ਮੈਂ ਉਹਨਾਂ ਦੇ ਸਿਰ ਵਿੱਚ ਤੇਲ ਦੀ ਸੇਵਾ ਕਰਨ ਡਿਆ ਸਾਂ ਅਤੇ ਉਹ ਕੁਰਸੀ 'ਤੇ ਬੈਠੇ ਬਚਨ ਕਰਦੇ ਸੀ। ਮਹਾਂਪੁਰਸ਼ਾਂ ਦੀ ਕਥਾ ਲੱਗੀ ਅਤੇ ਜਦੋਂ ਕੈਸਟ ਪੂਰੀ ਹੋ ਗਈ ਤਾਂ ਮੈਨੂੰ ਕਹਿੰਦੇ ਕੈਸਟ ਬਦਲ ਦੇ, ਅਤੇ ਮੈਂ ਕੈਸਟ ਬਦਲਣ ਲੱਗਾ ਅਤੇ ਉਹਨਾਂ ਨੇ ਬਚਨ ਸ਼ੁਰੂ ਕਰ ਲਿਆ। ਉਹ ਕਹਿੰਦੇ ਇੱਕ ਵਾਰੀ ਮੈਨੂੰ ਮਹਾਂਪੁਰਸ਼ਾਂ ਨੇ ਜਥੇ 'ਚੋਂ ਕੱਢ ਦਿੱਤਾ ਸੀ ਚੰਗੀਆ, ਅਤੇ ਮੈਂ ਮੁੜ ਆਇਆ, ਮੈਂ ਕੈਸਟ ਦਾ ਪਾਸਾ ਨਹੀਂ ਬਦਲਿਆ। ਅਤੇ ਮੈਂ ਕਿਹਾ ਬਾਬਾ ਜੀ ਉਹ ਕਿਉਂ? ਕਹਿਣ ਲੱਗੇ ਬਸ ਕੋਈ ਥੋੜ੍ਹੀ ਜਿਹੀ ਨਾਰਾਜ਼ਗੀ ਵਾਲੀ ਗੱਲ ਹੋ ਗਈ ਸੀ ਅਤੇ ਮੈਨੂੰ ਕਹਿੰਦੇ ਜਾ ਭੱਜ ਜਾ। ਅਤੇ ਮੈਂ ਕਿਹਾ ਫਿਰ ਬਾਬਾ ਜੀ? ਕਹਿੰਦੇ ਵੀ ਮੈਂ ਜਾਣਾ ਕਿੱਥੇ ਸੀ, ਮੈਂ ਉੱਥੇ ਹੀ ਰਿਹਾ ਪਰ ਉਹਨਾਂ ਦੇ ਨੇੜੇ ਨਹੀਂ ਗਿਆ। ਅੰਮ੍ਰਿਤ ਵੇਲੇ ਕਹਿੰਦੇ ਇਸ਼ਨਾਨ ਦਾ ਸਮਾਂ ਸੀ, ਉਹ ਇਸ਼ਨਾਨ ਕਰਨ ਅਤੇ ਟੱਬ ਭਰ ਕੇ ਪਾਣੀ ਦਾ ਰੱਖਿਆ ਸੀ ਸਿੰਘਾਂ ਨੇ, ਸੇਵਾ ਵਾਲਿਆਂ ਨੇ, ਅਤੇ ਕਹਿੰਦੇ ਨੇ ਆਪ ਹੀ ਪਾਣੀ ਫੜ ਫੜ ਕੇ ਅਤੇ ਆਪਣੇ ਉੱਤੇ ਪਾਉਣ, ਅਤੇ ਮੈਂ ਪਿੱਛੋਂ ਦੀ ਜਾ ਕੇ ਅਤੇ ਪਾਣੀ ਫੜ ਕੇ ਉਹਨਾਂ ਦੇ ਉੱਤੇ ਪਾਉਣ ਲੱਗ ਪਿਆ ਅਤੇ ਬੋਲੇ ਨਹੀਂ ਕਿੰਨੀ ਦੇਰ। ਕਹਿੰਦੇ ਮੈਂ ਪਾਣੀ ਪਾਈ ਗਿਆ ਅਤੇ ਮੇਰੇ ਵੱਲੇ ਵੇਖਿਆ ਨਹੀਂ, ਅਤੇ ਕਹਿੰਦੇ ਤੈਨੂੰ ਆਖਿਆ ਸੀ ਘਰ ਨੂੰ ਭੱਜਾ, ਤੂੰ ਗਿਆ ਨਹੀਂ। ਕਹਿੰਦੇ ਮੈਂ ਚਰਨ ਫੜ ਲਿਆ, ਆਖਿਆ ਮੈਂ ਕਿੱਥੇ ਜਾਣਾ ਜੀ, ਜਦੋਂ ਮੈਂ ਜਾਣ ਦੀ ਆਗਿਆ ਮੰਗੀ ਉਦੋਂ ਤੁਸੀਂ ਜਾਣ ਨਹੀਂ ਦਿੱਤਾ, ਮੈਂ ਨਹੀਂ ਹੁਣ ਜਾਣਾ, ਮੈਂ ਤਾਂ ਤੁਹਾਡੇ ਕੋਲੇ ਰਹਿਣਾ। ਅਤੇ ਫਿਰ ਉਸ ਵੇਲੇ ਸਾਧ ਸੰਗਤ ਖੁਸ਼ ਹੋ ਕੇ ਆਖਿਆ ਠਾਕੁਰ ਸਿੰਘ ਸਾਡਾ ਜੀ ਕਰਦਾ ਤੈਨੂੰ ਸੱਚਖੰਡ ਨੂੰ ਨਾਲ ਲੈ ਜਾਈਏ ਜਦੋਂ ਅਸੀਂ ਜਾਣਾ। ਅਤੇ ਹੱਥ ਜੋੜ ਕੇ ਆਖਿਆ ਮਹਾਂਪੁਰਸ਼ੋ ਅਜੇ ਤਾਂ ਸੇਵਾ ਨਾਲ ਨਹੀਂ ਮਨ ਭਰਿਆ, ਮੈਂ ਤਾਂ ਸੇਵਾ ਕਰਨ ਵਾਸਤੇ ਆਇਆ। ਉਹ ਕਹਿੰਦੇ ਸੇਵਾ ਤੂੰ ਕਰ ਲਈ ਹੈ? ਕਹਿੰਦੇ ਤੁਹਾਡੀ ਤਾਂ ਕਰ ਲਈ ਹੈ, ਅਜੇ ਸਿੰਘਾਂ ਦੀ ਸੇਵਾ ਨਹੀਂ ਕੀਤੀ। ਉਹ ਸੇਵਾ ਦੀ ਮੂਰਤ ਸਾਧ ਸੰਗਤ ਬਾਬਾ ਠਾਕੁਰ ਸਿੰਘ ਜੀ। ਖੁਸ਼ ਹੋ ਕੇ, ਪ੍ਰਸੰਨ ਹੋ ਕੇ ਮਹਾਂਪੁਰਸ਼ ਕਹਿਣ ਲੱਗੇ ਚੰਗਾ ਫਿਰ ਜਿੰਨਾ ਤੇਰਾ ਜੀ ਕਰਦਾ ਤੂੰ ਸੇਵਾ ਕਰ, ਅਤੇ ਜਦੋਂ ਜੀ ਕਰੇਗਾ ਉਦੋਂ ਆ ਜਾਵੀਂ, ਤੂੰ ਮੁਕਤ ਹੈ, ਤੇਰਾ ਮੁੜ ਕੇ ਜਨਮ ਨਹੀਂ ਹੈ ਕੋਈ ਠਾਕੁਰ ਸਿੰਘ। ਇਹ ਸਾਧ ਸੰਗਤ ਜਿਹੜੀ ਸਵਾਸਾਂ ਵਾਲੀ ਡੋਰੀ ਸੀ ਉਦੋਂ ਮਹਾਂਪੁਰਸ਼ਾਂ ਨੇ ਤੋੜ ਕੇ ਖੁੱਲ੍ਹਾ ਕਰ ਦਿੱਤਾ, ਉਹ ਹਾਰ ਸਵਾਸਾਂ ਵਾਲਾ ਹਾਰ ਮਹਾਂਪੁਰਸ਼ਾਂ ਨੇ ਖੁੱਲ੍ਹਾ ਕਰ ਦਿੱਤਾ। ਉਹਨਾਂ ਦੇ ਬ੍ਰਹਮ ਗਿਆਨ ਦੀ ਅਰਦਾਸ ਵੀ ਸਾਧ ਸੰਗਤ ਅਤੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਆਪ ਕੀਤੀ ਸੀ, ਆਪ ਮਹਾਂਪੁਰਸ਼ਾਂ ਨੇ ਅਰਦਾਸ ਕੀਤੀ। ਇਉਂ ਬਾਬਾ ਜੀ ਸਾਧ ਸੰਗਤ ਉਹਨਾਂ ਦੀ ਸੇਵਾ ਕਰਦੇ ਰਹੇ। ਅਖੀਰ ਸਮਾਂ ਆਇਆ 1969 ਵਿੱਚ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਨੇ ਸਾਧ ਸੰਗਤ ਸਰੀਰ ਛੱਡ ਦਿੱਤਾ। ਸਰੀਰ ਦੀ ਤਾਂ ਸਾਰਿਆਂ ਦੀ ਸਾਧ ਸੰਗਤ ਇੱਕ ਲਿਮਿਟ ਹੈ, ਭਾਵੇਂ ਉਹ ਸਾਧ ਸੰਗਤ ਉਸ ਵੇਲੇ ਵਿਦਿਆ ਦੀ ਤੁਰੀ ਫਿਰਦੀ ਯੂਨੀਵਰਸਿਟੀ ਲਈ ਫਿਰਦੇ ਸੀ ਨਾਲ, ਇੱਕ ਵਾਰ ਸਾਧ ਸੰਗਤ ਸੰਗਤਾਂ ਦੇ ਦਿਲ ਹਿੱਲ ਗਏ ਵੀ ਹੁਣ ਬਣੇਗਾ ਕੀ ਸਿੱਖ ਕੌਮ ਦਾ। ਪਰ ਸਾਧ ਸੰਗਤ 2.5 ਸਾਲ ਆਪਣੇ ਸੱਚਖੰਡ ਜਾਣ ਤੋਂ ਪਹਿਲਾਂ ਪਟਨਾ ਸਾਹਿਬ ਤਖ਼ਤ ਸਾਹਿਬ ਉੱਤੇ ਜਿਹੜੇ ਬਚਨ ਕੀਤੇ ਸਨ ਕਿ ਮੈਂ ਆਪਣੇ ਤੋਂ ਬਾਅਦ ਜਥੇ ਦੀ ਸੇਵਾ ਇਹ ਭਾਈ ਕਰਤਾਰ ਸਿੰਘ ਜੀ ਨੂੰ ਦੇਣਾ ਅਤੇ ਸਾਰੇ ਛੋਟੇ ਵੱਡਿਆਂ ਨੇ ਇਹਨਾਂ ਦਾ ਸਾਥ ਦੇਣਾ, ਉਹ ਜਿਹੜੇ ਬਚਨ ਸਨ ਸਾਧ ਸੰਗਤ ਉੱਥੇ ਹੀ ਕੀਤੇ, ਉੱਥੇ ਹੀ ਆਪਣੇ ਵੱਲੋਂ ਸਰੋਪਾ ਵੀ ਦੇ ਦਿੱਤਾ। ਸੰਤ ਗਿਆਨੀ ਕਰਤਾਰ ਸਿੰਘ ਜੀ ਅਤੇ ਸਾਧ ਸੰਗਤ 'ਤੇ ਜ਼ਿੰਮੇਵਾਰੀ ਆਣ ਕੇ ਪਈ। ਪਿੰਡਰ ਕਲਾਂ ਪਿੰਡ ਤੋਂ ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਿਤੇ ਨੂੰ ਤੁਰੇ ਤਾਂ ਉਸ ਵੇਲੇ ਸਾਧ ਸੰਗਤ ਬਾਬਾ ਜੀ ਇਹਨਾਂ ਦੇ ਨਾਲ ਸਨ ਅਤੇ 14-15 ਸਿੰਘ ਹੋਰ ਮਹਿਤੇ ਆ ਗਏ। ਮਹਿਤੇ ਆਣ ਕੇ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਗੁਰਦੁਆਰੇ ਦੀ ਸੇਵਾ ਸ਼ੁਰੂ ਕਰਵਾ ਦਿੱਤੀ। ਉਹ ਛੱਪੜ ਪੂਰਿਆ, ਪਿੰਡ ਵਾਲਿਆਂ ਨੇ ਬਹੁਤ ਸੇਵਾ ਕੀਤੀ ਅਤੇ ਮਹਿਤੇ ਵਾਲਾ ਗੁਰਦੁਆਰਾ ਸਾਧ ਸੰਗਤ ਉਸ ਵੇਲੇ ਬਣਿਆ। ਆਪ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਸਾਧ ਸੰਗਤ ਲੱਕ ਦਾ ਕਮਰ ਕੱਸਾ ਬੰਨ ਕੇ ਉਹਦੀਆਂ ਨੀਹਾਂ ਵਿੱਚ ਸੇਵਾ ਕੀਤੀ ਹੈ। ਸੰਤ ਬਾਬਾ ਠਾਕੁਰ ਸਿੰਘ ਜੀ ਨੇ ਸਾਧ ਸੰਗਤ ਸਵੇਰ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਉਦੋਂ ਗੁਰਦੁਆਰੇ ਵਿੱਚ ਸੇਵਾ ਕੀਤੀ, ਕਿਉਂਕਿ ਸੇਵਾ ਤੇ ਉਹਨਾਂ ਦਾ ਜੀਵਨ ਬਣ ਗਿਆ, ਉਹਨਾਂ ਦੀ ਖੁਰਾਕ ਹੀ ਬਣ ਗਈ। ਤੇ ਬਾਅਦ ਵਿੱਚ ਜਿਹੜਾ ਸਿਮਰਨ ਸਾਧ ਸੰਗਤ ਤੁਸੀਂ ਹੁੰਦਾ ਵੇਖਿਆ ਉਹ ਅੱਖੀਂ ਵੇਖ ਲਿਆ। ਸੰਤ ਕਰਤਾਰ ਸਿੰਘ ਜੀ ਨੇ 8 ਸਾਲ ਸਾਧ ਸੰਗਤ ਕੌਮ ਦੀ ਸਿਰਫ ਸੇਵਾ ਕੀਤੀ ਤੇ ਉਹਨਾਂ 8 ਸਾਲਾਂ ਵਿੱਚ 37 ਨਗਰ ਕੀਰਤਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਸੰਬੰਧ ਵਿੱਚ ਕੱਢੇ। ਕੌਮ ਉਸ ਵੇਲੇ ਸਾਧ ਸੰਗਤ ਬਿਲਕੁਲ ਡਾਵਾਂਡੋਲ ਸੀ ਤੇ ਸਿੱਖੀ ਵੇਖੀ ਨਹੀਂ ਸੀ ਲੱਭਦੀ ਪੰਜਾਬ ਦੀ ਧਰਤੀ ਤੇ, ਹੁਣ ਵਾਲਾ ਹਾਲ ਹੋਇਆ ਪਿਆ ਸੀ ਉਸ ਵੇਲੇ ਵੀ। ਜਦੋਂ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਮੋੜਾ ਪਾਇਆ 14-14 ਘੰਟੇ ਮਿੰਨੀ ਬੱਸ ਦੀ ਛੱਤ ਤੇ ਪ੍ਰਕਾਸ਼ ਕਰਕੇ ਸੰਤਾਂ ਨੇ ਸਾਧ ਸੰਗਤ ਆਪ ਚੌਰ ਕੀਤਾ ਤੇ 15-15 ਮਿੰਟ ਇੱਕ ਇੱਕ ਪਿੰਡ ਵਿੱਚ ਇੱਕ ਇੱਕ ਪੜਾਅ ਤੇ ਸਿੱਖੀ ਦਾ ਪ੍ਰਚਾਰ ਕੀਤਾ। ਸਾਨੂੰ ਦੱਸਿਆ ਸਿੱਖੀ ਹੈ ਕੀ ਤੇ ਕਿਸ ਭਾਅ ਸਾਨੂੰ ਮਿਲੀ ਹੈ। ਸਾਨੂੰ ਤੇ ਸਿੱਖੀ ਪਲੇਟ 'ਚ ਰੱਖ ਕੇ ਸਾਧ ਸੰਗਤ ਮਿਲੀ ਹੈ, ਸਾਨੂੰ ਚੰਗੀ ਨਾ ਲੱਗੇ ਇਹ ਗੱਲ ਵੱਖਰੀ ਹੈ, ਪਰ ਕੋਈ ਦੱਸਣ ਵਾਲਾ ਤੇ ਹੋਵੇ ਵੀ ਸਿੱਖੀ ਹੈ ਕੀ ਹੈ।
ਇਹ ਸਿੱਖੀ ਦਾ ਮੁੱਲ ਕੀ ਤਾਰਿਆ। ਐਸੇ ਹਫ਼ਤੇ ਵਿੱਚ ਸਾਧ ਸੰਗਤ ਤੁਸੀਂ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਅਤੇ ਆਉਣ ਵਾਲੇ ਦਿਨਾਂ 'ਚ 28 ਤਰੀਕ ਨੂੰ ਤੁਸੀਂ ਫਿਰ ਮਨਾਉਣਾ ਛੋਟੇ ਸਾਹਿਬਜ਼ਾਦਿਆਂ ਦਾ। ਉਹਨਾਂ ਦੀ ਸ਼ਹੀਦੀ ਦਾ ਕਾਰਨ ਕੀ ਹੈ? ਕਦੀ ਸੂਖਮ ਵਿਚਾਰ ਕੀਤੀ ਆਪਾਂ? ਸਿਰਫ ਸਾਧ ਸੰਗਤ ਉਹਨਾਂ ਦੀ ਸ਼ਹੀਦੀ ਦਾ ਕਾਰਨ ਹੈ ਸਿੱਖੀ। ਇਸ ਪੰਥ ਨੂੰ ਚੜ੍ਹਦੀ ਕਲਾ ਵਿੱਚ ਸਾਧ ਸੰਗਤ ਰੱਖਣ ਵਾਸਤੇ ਮਹਾਰਾਜ ਨੇ ਆਪਣੇ ਫਰਜੰਦ ਜਿਹੜੇ ਕੋਹ ਕੇ ਆਪਣੇ ਹੱਥੀ ਨੀਹਾਂ 'ਚ ਪਾ ਦਿੱਤੇ ਸਿੱਖੀ ਦਾ ਮਹਿਲ ਉਸਾਰਨ ਲਈ, ਅਤੇ ਉਸ ਮਹਿਲ ਨੂੰ ਸਾਧ ਸੰਗਤ ਫਿਰ ਬਾਬਾ ਜੀ ਵਰਗੇ ਮਹਾਂਪੁਰਸ਼ਾਂ ਨੇ ਕਲੀ ਕਰਕੇ ਰੱਖਿਆ ਵੀ ਕਦੇ ਸਾਧ ਸੰਗਤ ਚੇਪੜੀ ਲੱਥ ਕੇ ਨਾ ਡਿੱਗ ਪਵੇ। ਇਹ ਦੱਸਿਆ ਉਹਨਾਂ ਨੇ ਵੀ ਸਿੱਖੀ ਕੀ ਚੀਜ਼ ਹੁੰਦੀ ਹੈ। ਇਹ ਦੇਣ ਹੈ ਸਾਧ ਸੰਗਤ ਮਹਾਂਪੁਰਸ਼ਾਂ ਦੀ ਸਿੱਖ ਕੌਮ ਨੂੰ। ਉਸ ਵਿਖੜੇ ਸਮੇਂ ਵਿੱਚ ਜਦੋਂ ਸਾਧ ਸੰਗਤ ਸਿੱਖੀ ਨੂੰ ਜਿੰਦਰਾ ਮਾਰ ਦੇਣਾ ਚਾਹੁੰਦੀ ਸਰਕਾਰ, ਭਾਈ ਕੋਈ ਸਿੱਖੀ ਦਾ ਨਾਂ ਲਵੇ। ਇੱਕ ਵਾਰ ਦੀ ਮੈਨੂੰ ਘਟਨਾ ਚੇਤੇ ਆਈ, ਜੇਲ੍ਹ ਵਿੱਚ ਬੰਦ ਸਿੰਘਾਂ ਨੂੰ ਸਾਧ ਸੰਗਤ ਕਛਹਿਰੇ ਪਰਨੇ ਅਤੇ ਕੁਝ ਦੇਸੀ ਘਿਓ ਦੇ ਕੇ ਸਿੰਘ ਰਾਤ ਨੂੰ 11 ਵਜੇ ਆਪਣੀ ਗੱਡੀ 'ਤੇ ਮਹੀਤੇ ਨੂੰ ਮੁੜੇ ਆਉਣ 'ਤੇ ਰਹੀਏ ਸਾਧ ਸੰਗਤ ਨਾਕਾ ਲੱਗਾ, ਉੱਥੇ ਪੁਲਿਸ ਵਾਲਿਆਂ ਰੋਕ ਲਿਆ। ਪੁਲਿਸ ਵਾਲਿਆਂ ਰੋਕ ਲਿਆ ਅਤੇ ਉਹ ਸ਼ਰਾਬੀ ਸੀ ਸਾਧ ਸੰਗਤ। ਉਹਨਾਂ ਨੇ ਆਖਿਆ ਥੱਲੇ ਉਤਰੋ ਸਾਰੇ ਜਾਣੇ। ਥੱਲੇ ਉਤਰਾਏ ਸਿੰਘ, ਕਹਿੰਦਿਆਂ ਤੁਸਾਂ ਪੱਗਾਂ ਦਾ ਕੀ ਬਣਾਇਆ ਹੋਵੇ, ਤੁਸਾਂ ਗੰਦ ਪਾਇਆ, ਚਲੋ ਪੱਗਾਂ ਸਿੱਧੀਆਂ ਕਰੋ। ਜਿਹੜਾ ਨਾਲ ਜਥੇਦਾਰ ਸੀ ਉਹਨੇ ਕਿਹਾ ਵੀ ਅਸੀਂ ਪੱਗਾਂ ਨਹੀਂ ਸਿੱਧੀਆਂ ਕਰਨੀਆਂ, ਇਹ ਟਕਸਾਲ ਦੀ ਵਰਦੀ ਆ, ਸਾਨੂੰ ਪੱਗ ਸਿੱਧੀ ਦਾ ਕੋਈ ਰੋਸ ਨਹੀਂ, ਸਿੱਧੀ ਪੱਗ ਕੋਈ ਜ਼ਹਿਰ ਨਹੀਂ, ਪਰ ਇਹ ਸਾਡੀ ਯੂਨੀਫਾਰਮ ਹੈ, ਅਸੀਂ ਟਕਸਾਲ ਦੇ ਵਿਦਿਆਰਥੀ ਹਾਂ, ਪੱਗ ਇੱਦਾਂ ਹੀ ਰਹਿਣੀ ਹੈ। ਉਹਨਾਂ ਪੁਲਿਸ ਵਾਲਿਆਂ ਨੇ ਸਾਧ ਸੰਗਤ ਸਿੰਘਾਂ ਨੂੰ ਕਟਾਪਾ ਚਾੜਿਆ, ਕੋਈ ਵਾਹ ਨਹੀਂ ਗਈ। ਆ ਗਏ ਕੁੱਟ ਖਾ ਕੇ ਅਤੇ ਬਾਬਾ ਜੀ ਨੂੰ ਆਣ ਕੇ ਆਖਿਆ ਬਾਬਾ ਜੀ ਇੱਦਾਂ ਪੁਲਿਸ ਵਾਲਿਆਂ। ਬਾਬਾ ਜੀ ਨੇ ਆਖਿਆ ਕੋਈ ਗੱਲ ਨਾ, ਕੋਟੀ ਪਈ ਆ, ਪੰਥ ਦੀ ਸੇਵਾ ਕਰਦਿਆਂ ਤਾਂ ਗੋਲੀਆਂ ਪੈਂਦੀਆਂ, ਗੋਲੀ ਤਾਂ ਨਹੀਂ ਪਈ, ਕੁੱਟ ਪੈ ਗਈ ਤਾਂ ਕੀ ਆ। ਇਹ ਸਾਧ ਸੰਗਤ ਬਾਬਾ ਜੀ ਦੀ। ਇੱਕ ਵਾਰ ਲੁਧਿਆਣੇ ਵਿੱਚ ਕਿਸੇ ਜ਼ਿਲ੍ਹੇ ਵਿੱਚ ਸਾਧ ਸੰਗਤ ਜਾ ਰਹੇ ਸਾਂ, ਉਦੋਂ ਮਿਲਟਰੀ ਦੇ ਹਵਾਲੇ ਸੀ ਪੰਜਾਬ, ਅਤੇ ਮੈਨੂੰ ਚੇਤਾ ਪਿੰਡ ਦਾ ਤਾਂ ਮੈਨੂੰ ਚੇਤਾ ਨਹੀਂ, ਨਹਿਰ ਉੱਤੋਂ ਦੀ ਸਾਧ ਸੰਗਤ ਬੱਸ ਲੰਘਣੀ ਸੀ ਅਤੇ ਅੱਗਿਓਂ ਫੌਜ ਵਾਲਿਆਂ ਨੇ ਹੱਥ ਦੇ ਕੇ ਬੱਸ ਰੁਕਵਾਲੀ ਅਤੇ ਕਹਿੰਦੇ ਸਾਰੇ ਜਾਣੇ ਬੱਸ 'ਚੋਂ ਉਤਰ ਕੇ ਥੱਲੇ ਆਓ, ਬੱਸ ਉੱਥੇ ਖੜੀ ਰਹਿਣ ਦਿਓ ਅਤੇ ਲੈਣ ਬੰਨ ਕੇ ਨਹਿਰ ਪਾਰ ਕਰੋ। ਸਾਰੇ ਸਿੰਘ ਉੱਤਰ ਆਏ ਅਤੇ ਉਹਨਾਂ ਨੂੰ ਆਖਿਆ ਵੀ ਵਿੱਚ ਬਾਬਾ ਜੀ ਹੈ। ਉਹ ਕਹਿੰਦੇ ਅਸੀਂ ਨਹੀਂ ਜਾਣਦੇ ਕੌਣ ਬਾਬਾ ਜੀ। ਚਲੋ ਉਹਨਾਂ ਨੂੰ ਆਖਿਆ ਠੀਕ ਹੈ, ਬਾਬਾ ਜੀ ਵਿੱਚ ਬੈਠੇ ਰਹੇ ਸਾਧ ਸੰਗਤ। ਸਾਰੇ ਸਿੰਘ ਆ ਗਏ ਅਤੇ ਉਹਨਾਂ ਨੇ ਨਹਿਰ ਪਾਰ ਕੀਤੀ ਅਤੇ ਉਹਨਾਂ ਦਾ ਇੱਕ ਅਫਸਰ ਬਾਰੀ ਅੱਗੇ ਖਲੋ ਕੇ ਬਾਬਾ ਜੀ ਨੂੰ ਕਹਿੰਦਾ ਵੀ ਤੁਸੀਂ ਵੀ ਆਓ ਬਾਬਾ ਜੀ ਥੱਲੇ। ਅਸੀਂ ਸਾਰਿਆਂ ਸਿੰਘਾਂ ਨੇ ਬੇਨਤੀ ਕੀਤੀ ਵੀ ਨਹੀਂ, ਬਾਬਾ ਜੀ ਨੇ ਥੱਲੇ ਨਹੀਂ ਆਉਣਾ, ਤੁਸੀਂ ਬੱਸ 'ਚ ਚੜ੍ਹ ਕੇ ਵੇਖਣਾ ਅਤੇ ਵੇਖ ਲਓ, ਬਾਬਾ ਜੀ ਇੱਦਾਂ ਹੀ ਰਹਿਣਗੇ ਬੱਸ ਵਿੱਚ। ਅਤੇ ਸਾਧ ਸੰਗਤ ਅਸੀਂ ਉਹਨਾਂ ਨਾਲ ਬਹਿਸ ਹੀ ਕਰਨ ਡਏ ਹਾਂ ਅਤੇ ਬਾਬਾ ਜੀ ਉੱਤਰ ਕੇ ਥੱਲੇ ਆ ਗਏ। ਬਾਬਾ ਜੀ ਕਹਿੰਦੇ ਕੋਈ ਨਹੀਂ ਕੋਈ ਨਹੀਂ, ਸਾਨੂੰ ਹੱਥ ਦੇ ਇਸ਼ਾਰੇ ਨਾਲ ਚੁੱਪ ਕਰਵਾ ਦਿੱਤਾ ਅਤੇ ਬਾਬਾ ਜੀ ਆਪ ਵੀ ਸਾਧ ਸੰਗਤ ਪੁਲ ਦੇ ਅਗਲੇ ਬੰਨੇ ਚਲੇ ਗਏ। ਉਹਨਾਂ ਨੇ ਡਰਦੇ ਸਨ, ਉਹਨਾਂ ਨੇ ਸਾਧ ਸੰਗਤ ਡਰਦਿਆਂ ਡਰਦਿਆਂ ਬੱਸ ਦੇ ਅੰਦਰ ਝਾਤੀ ਮਾਰੀ, ਕੁਝ ਨਹੀਂ ਸੀ, ਕਹਿੰਦੇ ਚਲੋ ਲੈ ਜਾਓ ਤੁਸੀਂ ਬੱਸ। ਅਤੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਆਪਾਂ ਪ੍ਰਚਾਰ ਹੀ ਕਰਨਾ ਨਾ, ਅਤੇ ਚਲੋ ਕੋਈ ਨਾ ਆਪਾਂ ਮਹਿਤਾ ਹੀ ਕਰੀ ਜਾਂਦੇ ਹਾਂ, ਆਪਾਂ ਨੂੰ ਤੰਗੀ ਦਿੰਦੇ ਸਾਰੇ ਲੋਕ। ਬਾਬਾ ਜੀ ਕਹਿੰਦੇ ਨਹੀਂ ਕੋਈ ਨਹੀਂ, ਤੰਗੀ ਤੋਂ ਡਰਦਿਆਂ ਪ੍ਰਚਾਰ ਬੰਦ ਕਰ ਦੇਈਏ, ਮੈਂ ਬੁੱਢਾ ਤੁਸੀਂ ਮੇਰੇ ਤੋਂ ਜ਼ਿਆਦਾ ਡਰਦੇ ਜੇ। ਅਤੇ ਸਾਧ ਸੰਗਤ ਉਸੇ ਤਰ੍ਹਾਂ ਪ੍ਰਚਾਰ ਜਾਰੀ ਰੱਖਿਆ। ਤੁਹਾਨੂੰ ਚੇਤਾ ਹੋਵੇਗਾ ਇੱਕ ਵਾਰ ਮੱਲੇਵਾਲ ਪਿੰਡ ਪਟਿਆਲੇ ਜ਼ਿਲ੍ਹੇ 'ਚ ਪੈਂਦਾ, ਉੱਥੇ 5 ਪਿਆਰਿਆਂ ਨੂੰ ਸਰਕਾਰ ਨੇ ਰੋਕ ਲਿਆ ਅਤੇ ਰਾਤ ਪੁਲਿਸ ਸਾਧ ਸੰਗਤ ਅੰਮ੍ਰਿਤ ਸੰਚਾਰ ਕਰਕੇ ਆਉਂਦਿਆਂ ਨੂੰ ਵਾਪਸ ਥਾਣੇ ਲੈ ਗਈ ਅਤੇ ਰਾਤ ਛੱਡਿਆ ਨਾ। ਉੱਥੇ ਉਹਨਾਂ ਨੂੰ ਕਹਿਣ ਤੁਹਾਨੂੰ ਅੰਦਰ ਦੇਣਾ ਆਪਣੀਆਂ ਕਿਰਪਾਨਾਂ ਲਾਓ, ਅਤੇ ਸਿੰਘਾਂ ਨੇ ਆਖਿਆ ਕਿਰਪਾਨ ਤਾਂ ਲੱਥਣੀ ਨਹੀਂ, ਅੰਦਰ ਦੇਣਾ ਭਾਵੇਂ ਬਾਹਰ ਰੱਖਣਾ, ਇਹ ਤੁਹਾਡੀ ਮਰਜ਼ੀ ਦੀ ਗੱਲ ਹੈ। ਸਾਧ ਸੰਗਤ ਫਿਰ ਮਜਬੂਰ ਹੋ ਕੇ ਉਹਨਾਂ ਨੂੰ ਛੱਡਣਾ ਪਿਆ। 2.5 ਘੰਟੇ ਅਗਲੇ ਦਿਨ ਮੁੱਖ ਮਾਰਗ ਰੋਕ ਛੱਡਿਆ ਸੀ ਸੰਗਤਾਂ ਨੇ, ਸ਼ਾਇਦ ਤੁਹਾਡੇ ਵਿੱਚੋਂ ਲੋਕਾਂ ਨੇ ਪੜਿਆ ਹੋਵੇ ਖਬਰਾਂ ਵਿੱਚੋਂ, ਜੇ ਵੇਖਿਆ ਨਾ ਹੋਵੇ। ਤੇ ਇੰਨੀ ਤੰਗੀ ਦੇ ਬਾਅਦ ਵੀ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਆਪਾਂ ਪ੍ਰਚਾਰ ਕਰਨਾ, ਤੁਹਾਡਾ ਸਰੀਰ ਵੀ ਬਜ਼ੁਰਗ ਹੈ ਅਤੇ ਆਪਾਂ ਇੱਥੇ ਮਹਿਤੇ ਹੀ ਕਰੀ ਜਾਂਦੇ ਹਾਂ। ਬਾਬਾ ਜੀ ਨੇ ਆਖਿਆ ਨਹੀਂ, ਇਹ ਮਹਿਤੇ ਰਹਿ ਕੇ ਪ੍ਰਚਾਰ ਨਹੀਂ ਹੋਣਾ। ਉਹ ਦਿਨ ਸਾਧ ਸੰਗਤ ਇੱਦਾਂ ਦੇ ਸਨ ਜਦੋਂ ਸਿੱਖੀ ਦਾ ਨਾਂ ਲੈਣ ਲੱਗਿਆ ਲੋਕ ਡਰਦੇ ਸੀ, ਅਤੇ ਬਾਬਾ ਜੀ ਨੇ ਪਿੰਡ ਪਿੰਡ ਜਾ ਕੇ ਸਾਧ ਸੰਗਤ ਸਿੱਖੀ ਦਾ ਛੱਟਾ ਦਿੱਤਾ। ਇਹ ਬਾਬਾ ਜੀ ਦੀ ਦੇਣ ਹੈ ਕੌਮ ਨੂੰ। ਉਸ ਅਵਸਥਾ ਵਿੱਚ ਸਾਧ ਸੰਗਤ ਜਦੋਂ ਬਜ਼ੁਰਗ ਨੂੰ ਸੇਵਾ ਦੀ ਲੋੜ ਪੈਂਦੀ ਹੈ, ਉਸ ਅਵਸਥਾ ਵਿੱਚ ਸਾਧ ਸੰਗਤ ਬਾਬਾ ਜੀ ਨੇ ਸੇਵਾ ਕੀਤੀ ਕੌਮ ਦੀ, ਉਹਨਾਂ ਧਰਮੀ ਫੌਜੀਆਂ ਨੂੰ ਜਾ ਕੇ ਸਾਧ ਸੰਗਤ। ਹਾਂ, ਇਹ ਜ਼ਰੂਰ ਹੈ ਕਿ ਬਿਆਨਬਾਜ਼ੀ ਨਹੀਂ ਕੀਤੀ ਅਤੇ ਮੀਡੀਆ 'ਚ ਨਹੀਂ ਆਏ, ਕਿਉਂਕਿ ਜ਼ਮਾਨਾ ਮੀਡੀਆ ਦਾ। ਇੱਕ ਪਰਿਵਾਰ ਦੀ ਸਹਾਇਤਾ ਕਰਕੇ ਸਾਧ ਸੰਗਤ 10 ਪਰਿਵਾਰਾਂ ਦਾ ਨਾਂ ਲੈ ਕੇ ਆਪਾਂ ਮੀਡੀਆ 'ਚ ਆ ਜਾਈਏ, ਫਿਰ ਲੋਕ ਜਾਣਦੇ ਨੇ ਕੁਝ ਕੀਤਾ, ਪਰ ਸਾਧ ਸੰਗਤ ਬਾਬਾ ਜੀ ਨੇ ਕਿੰਨੇ ਧਰਮੀ ਫੌਜੀਆਂ ਦੀ ਸੇਵਾ ਕੀਤੀ ਹੈ ਗਿਣਤੀ ਨਹੀਂ ਕਰਕੇ ਦੱਸ ਸਕਦੇ ਆਪਾਂ। ਸ਼੍ਰੋਮਣੀ ਕਮੇਟੀ ਨੇ ਵੀ ਉਹਨਾਂ ਦੀ ਬੜੀ ਸਹਾਇਤਾ ਕੀਤੀ, ਪਰ ਜੋ ਬਾਬਾ ਜੀ ਨੇ ਕੀਤੀ ਸਾਧ ਸੰਗਤ, ਅਸੀਂ ਸਿਰਫ ਉਹ ਵੇਖੀ ਹੈ। ਬਾਕੀ ਜਿਹੜੇ ਸਾਧ ਸੰਗਤ ਪਰਿਵਾਰ ਸਨ ਉਹਨਾਂ ਨੂੰ ਆਪਾਂ ਪੁੱਛ ਸਕਦੇ ਹਾਂ ਵੀ ਬਾਬਾ ਜੀ ਦੀ ਕੀ ਦੇਣ ਹੈ ਕੌਮ ਨੂੰ ਅਤੇ ਪੰਥ ਨੂੰ ਕੀ ਦੇਣ ਹੈ। ਜਿਹੜੇ ਸਾਧ ਸੰਗਤ, ਜਿਹੜੀ ਸਾਧੂ ਦੇ ਅੰਦਰ ਦੀ ਗਤੀ ਹੈ ਨਾ, ਮਹਾਂਪੁਰਸ਼ਾਂ ਦਾ ਬਚਨ, ਮਹਾਰਾਜ ਦਾ ਬਚਨ, ਉਹ ਕਹਿੰਦੇ ਨੇ ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਇੱਕ ਪਰਉਪਕਾਰ ਤੋਂ ਬਿਨਾਂ ਬ੍ਰਹਮ ਗਿਆਨੀ ਨੂੰ ਦੂਜਾ ਫੁਰਨਾ ਹੀ ਨਹੀਂ ਸਾਧ ਸੰਗਤ ਜੀ, ਫੁਰਦਾ। ਸਿਰਫ ਪਰਉਪਕਾਰ ਕਰਨਾ, ਕਿਵੇਂ ਪਰਉਪਕਾਰ ਕਰਨਾ, ਕਿੱਦਾਂ ਕਰਨਾ, ਇਹ ਸਾਧ ਸੰਗਤ ਬ੍ਰਹਮ ਗਿਆਨੀ ਜਾਣਦਾ, ਆਪਾਂ ਜਾਣ ਨਹੀਂ ਸਕਦੇ।
ਕਿਉਂਕਿ ਆਪਾਂ ਬਾਹਰਲੀ ਸਰੀਰਕ ਕਿਰਿਆ ਵੇਖਣੀ ਤੇ ਸਰੀਰਕ ਕਿਰਿਆ ਉਹਨਾਂ ਦੀ ਵੇਖ ਕੇ ਸਾਧ ਸੰਗਤ ਲੋਕਾਂ ਨੇ ਨਿੰਦਿਆ ਵੀ ਕੀਤੀ। ਕਿਸੇ ਉੱਤੇ ਕੋਈ ਉਜਰ ਨਹੀਂ, ਜਿੰਨਾ ਦਾ ਕਿਸੇ ਦਾ ਕਰਮ ਹੈ ਸਾਧ ਸੰਗਤ ਉਸੇ ਤਰ੍ਹਾਂ ਦੇ ਉਹਨੇ ਬਚਨ ਕਰਨੇ, ਕੋਈ ਕਿਸੇ ਤੇ ਗੁੱਸਾ ਨਹੀਂ ਹੈ। ਪਰ ਜਿਨ੍ਹਾਂ ਨੇ ਬਾਬਾ ਜੀ ਨੂੰ ਨੇੜੇ ਹੋ ਕੇ ਵੇਖ ਲਿਆ ਸਾਧ ਸੰਗਤ, ਉਹਦੇ ਮੂੰਹ ਤੋਂ ਨਹੀਂ ਨਿੰਦਿਆ ਦਾ ਬਚਨ ਕਦੇ ਵਾਸਤੇ ਨਿਕਲ ਸਕਦਾ, ਕਿਉਂਕਿ ਉਹਨਾਂ ਨੇ ਵੇਖਿਆ, ਉਹਨਾਂ ਨੇ ਪਿਆਰ ਵਿੱਚ ਢਲੀ ਹੋਈ ਸਾਧ ਸੰਗਤ ਇਸ ਮੂਰਤ ਨੂੰ ਵੇਖਿਆ। ਕਈ ਵਾਰ ਉਹਨਾਂ ਦੇ ਬਾਹਰੀ ਕਰਮ ਨੂੰ ਵੇਖ ਕੇ ਸਿੰਘਾਂ ਨੇ ਵੀ ਇਤਰਾਜ਼ ਕੀਤਾ। ਇੱਕ ਵਾਰ ਸਾਧ ਸੰਗਤ ਉਮਰਾਂ ਨੰਗਲ ਬਾਬਾ ਜੀ ਨੂੰ ਮਿਲਣ ਵਾਸਤੇ ਮਹਿਤੇ ਆ ਗਿਆ। ਹੁਣ ਤਾਂ ਉਹ ਚੜ੍ਹਾਈ ਕਰ ਚੁੱਕੇ ਆ ਤੇ ਉਦੋਂ ਸਰੀਰ ਹੈਗਾ ਸੀ। ਆਣ ਕੇ ਬਾਬਾ ਜੀ ਨੂੰ ਸਾਧ ਸੰਗਤ ਫਤਿਹ ਬੁਲਾਈ ਤੇ ਬਾਬਾ ਜੀ ਨੇ ਬਿਠਾਇਆ, ਜਲ ਪਾਣੀ ਨਾਲ ਪਹਿਲਾਂ ਸਾਧ ਸੰਗਤ ਸੇਵਾ ਕੀਤੀ ਤੇ ਮੁੜ ਕੇ ਆਖਿਆ ਦੱਸੋ। ਉਹ ਕਹਿੰਦੇ ਨੇ ਬਾਬਾ ਜੀ ਇੱਧਰ ਦੀ ਲੰਘਣ ਲੱਗੇ ਸਾਂ ਤੇ ਅਸੀਂ ਆਖਿਆ ਚਲੋ ਇਹਦੀ ਲੰਘ ਚੱਲੀਏ। ਹਾਲਾਂਕਿ ਭਾਈ ਅਮਰੀਕ ਸਿੰਘ ਜੀ ਜਿਨ੍ਹਾਂ ਦਾ ਪਰਿਵਾਰ ਸਾਧ ਸੰਗਤ ਤੇ ਇੱਥੇ ਆਇਆ, ਤੁਸੀਂ ਵੇਖਣਾ ਭਾਈ ਅਮਰੀਕ ਸਿੰਘ ਜੀ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਿੱਚ ਸਾਧ ਸੰਗਤ ਉਹਨਾਂ ਨੇ ਯਤਨ ਕਰਕੇ ਹਰਾਇਆ ਸੀ ਤੇ ਇਹ ਗੱਲ ਬਾਬਾ ਜੀ ਦੇ ਹੁੰਦਿਆਂ ਵਾਪਰੀ ਸੀ। ਪਰ ਸਾਧ ਸੰਗਤ ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਸਾਮ ਹੁੰਦੀ ਹੈ, ਮੇਰ ਤੇਰ ਬ੍ਰਹਮ ਗਿਆਨੀ ਦੇ ਅੰਦਰ ਹੋਵੇ ਫਿਰ ਬ੍ਰਹਮ ਗਿਆਨੀ ਕਾਹਦਾ ਉਹ। ਸਿੰਘਾਂ ਨੇ ਕੁਝ ਉਜਰ ਕੀਤਾ, ਬਾਬਾ ਜੀ ਇਹ ਤਾਂ ਉਹ ਹੀ ਹੈ ਭਈ ਆਪਣੇ ਨਾਲ ਤੁਹਾਡੇ ਨਾਲ ਇੱਦਾਂ ਕਰਦੇ ਰਹੇ। ਬਾਬਾ ਜੀ ਨੇ ਆਖਿਆ ਤਾਂ ਕੀ ਹੋਇਆ, ਕੋਈ ਗੱਲ ਹੀ ਨਹੀਂ। ਉਹ ਸਾਧ ਸੰਗਤ ਪ੍ਰੇਮ ਸੀ, ਜੇ ਮਨ 'ਚ ਤੇੜ ਪੈ ਵੀ ਗਈ, ਜਿਹੜੀ ਪ੍ਰੇਮ ਨਾਲ ਸਾਧ ਸੰਗਤ ਮਿਟ ਜਾਣੀ ਆ ਉਹ ਗੁੱਸੇ ਨਾਲ ਕਦੇ ਨਹੀਂ ਜੇ ਮਿਟਣੀ, ਕਦੇ ਵੀ ਨਹੀਂ। ਭਾਈ ਘਨੱਈਏ ਦਾ ਜੀਵਨ ਪੜ੍ਹ ਲਓ, ਇੱਕ ਬਨੇ ਮਹਾਰਾਜ ਸਿੰਘਾਂ ਨੂੰ ਤਲਵਾਰ ਦੇ ਕੇ ਕਹਿੰਦੇ ਛੱਡਣਾ ਹੀ ਨਹੀਂ ਦੁਸ਼ਟਾਂ ਨੂੰ, ਅਸੀਂ ਦੁਸ਼ਟਾਂ ਦਾ ਨਾਸ ਕਰਨਾ ਹੈ, ਸੰਤਾਂ ਦੀ ਰੱਖਿਆ ਕਰਨ। ਇੱਕ ਬਨੇ ਨਾਲ ਮਲਮ ਦੀ ਪੱਟੀ ਆਪ ਦੇਣ ਦੇ, ਦੋ ਕੰਮ ਇੱਕੋ ਗੁਰੂ ਕਦੇ ਨਹੀਂ ਕਰ ਸਕਦਾ। ਜੇ ਕਰਦਾ ਤੇ ਕੋਈ ਕਾਰਨ ਹੈ, ਸਾਡੀ ਸਮਝ ਤੋਂ ਬਾਹਰ ਹੋਵੇਗਾ। ਉਹ ਹੀ ਗੁਰੂ ਕਹਿਣ ਡਿਆ ਵੀ ਤੁਸੀਂ ਵੱਢਣੇ ਇਹਨਾਂ ਦੇ ਆਹੂ ਲਾਉਣੇ, ਤੇ ਉਹ ਗੁਰੂ ਕਹਿਣ ਡਿਆ ਤੂੰ ਪਾਣੀ ਪਿਆ ਤੇ ਨਾਲ ਮਲਮ ਲਾ। ਗੁਰੂ ਸਾਹਿਬ ਦਾ ਮਕਸਦ ਸਾਧ ਸੰਗਤ ਇੱਕੋ ਹੀ ਆ, ਮਨਾਂ ਵਿੱਚੋਂ ਦੁਸ਼ਮਣੀ ਨੂੰ ਮਾਰਨਾ। ਦੁਸ਼ਮਣ ਤੇ ਮਾਰਿਆ ਮਰਨੇ ਨਹੀਂ, ਪਰ ਦੁਸ਼ਮਣ ਸਾਧ ਸੰਗਤ ਜਦੋਂ ਅੱਤ ਕਰਦਾ ਫਿਰ ਮਾਰਨਾ ਪੈਂਦਾ। ਅਸਲ ਵਿੱਚ ਮਕਸਦ ਹੈ ਦੁਸ਼ਮਣੀ ਮਾਰਨੀ। ਇਤਰਾਜ਼ ਵੀ ਕੀਤਾ ਸੀ ਸਿੰਘਾਂ ਨੇ ਪਰ ਕਿਉਂ ਭਾਈ ਘਨੱਈਏ ਨੂੰ ਮਸ਼ਕ ਫੜਾਈ ਹੈ, ਤੇ ਮਹਾਰਾਜ ਨੇ ਆਖਿਆ ਭਾਈ ਘਨੱਈਆ ਤਾਂ ਕੋਈ ਇਤਰਾਜ਼ ਨਹੀਂ ਕਰਦਾ ਵੀ ਤੁਸੀਂ ਇਹਨਾਂ ਨੂੰ ਕਿਰਪਾਨ ਕਿਉਂ ਫੜਾਈ ਹੈ। ਉਹਨੂੰ ਪਤਾ ਭਾਈ ਦੋਵੇਂ ਪੱਖ ਮੈਂ ਆਪ ਹੀ ਰੱਖੇ ਆ, ਕੋਈ ਕਾਰਨ ਹੈ। ਉਸੇ ਉਮਰਾਂ ਨੰਗਲ ਦਾ ਪੋਤਰਾ ਸਾਧ ਸੰਗਤ ਜਦੋਂ 99 ਵਿੱਚ 300 ਸਾਲਾ ਕੌਮ ਨੇ ਬਹੁਤ ਸਾਧ ਸੰਗਤ ਉਤਸ਼ਾਹ ਦੇ ਨਾਲ ਮਨਾਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਜੀ ਦੀ ਬੱਸ ਵਿੱਚ ਸਾਂ, ਬੱਸ ਜਾਂਦੀ ਸੀ ਤੇ ਇੱਕ ਪੁਲਿਸ ਵਾਲੀ ਜਿਪਸੀ ਸਾਧ ਸੰਗਤ ਅੱਗੇ ਹੋ ਕੇ ਬੱਸ ਦੇ ਰੁਕ ਗਈ। ਇਹ ਕੰਮ ਤਾਂ ਰੋਜ਼ ਹੀ ਚੱਲਦਾ ਸੀ, ਕੋਈ ਏਡੀ ਹੈਰਾਨੀ ਨਾ ਹੋਈ। ਜਦੋਂ ਬੱਸ ਰੋਕੀ ਤੇ ਉਹਦੇ ਵਿੱਚੋਂ ਸਾਧ ਸੰਗਤ ਇੱਕ ਨੌਜਵਾਨ ਅਫਸਰ ਉਤਰਿਆ, ਉਹਨੇ ਬਾਬਾ ਜੀ ਦੀ ਬਾਰੀ ਖੜਕਾਈ। ਜਦੋਂ ਸਿੰਘਾਂ ਨੇ ਅੰਦਰੋਂ ਬਾਰੀ ਖੋਲੀ ਤੇ ਸਾਧ ਸੰਗਤ ਉਹਨੇ ਪੌੜੀਆਂ 'ਚ ਲੰਮੇ ਪੈ ਕੇ ਮੱਥਾ ਟੇਕ ਦਿੱਤਾ ਤੇ ਬਾਬਾ ਜੀ ਉੱਠ ਕੇ ਬੈਠੇ, ਪ੍ਰਸ਼ਾਦ ਦਿੱਤਾ ਤੇ ਜਦੋਂ ਪ੍ਰਸ਼ਾਦ ਲੈ ਕੇ ਚਲੇ ਗਿਆ ਤੇ ਪੁੱਛਿਆ ਭਾਈ ਇਹ ਕੌਣ ਸੀ? ਕਹਿੰਦੇ ਜੀ ਬਾਬਾ ਜੀ ਇਹ ਪਰਮਰਾਜ ਸਿੰਘ ਸੀ, ਉਮਰਾਂ ਨੰਗਲ ਦਾ ਪੋਤਰਾ, ਇਹ SSP ਆ। ਅਜੇ ਵੀ ਸਾਧ ਸੰਗਤ ਸ਼ਾਇਦ ਉਹ ਸਰਕਾਰ ਦੇ ਸੀ, ਉਹਦੇ ਤੇ ਹੋਵੇ ਜਾਂ ਵੱਧ ਗਿਆ। ਉਹ ਮਨ ਵਿੱਚੋਂ ਸਾਧ ਸੰਗਤ ਕੋਈ ਤਰੇੜ ਖਤਮ ਹੋਈ ਤੇ ਉਹਨਾਂ ਦਾ ਪੋਤਰਾ ਬਾਬਾ ਜੀ ਨੂੰ ਬੱਸ ਦੀ ਬਾਰੀ 'ਚ ਲੰਮਾ ਪੈ ਕੇ ਮੱਥਾ ਟੇਕਣ ਡਿਆ ਤੇ ਨਾਲੇ ਪੁਲਿਸ ਵਾਲਾ ਉਹ ਵੀ ਅਫਸਰ। ਇਹ ਬਾਬਾ ਜੀ ਦੀ ਸਾਧ ਸੰਗਤ ਦੇਣ ਹੈ। ਕਹਿਣ ਤੋਂ ਭਾਵ ਉਹ ਠਾਠਾਂ ਮਾਰਦਾ ਪ੍ਰੇਮ ਦਾ ਸਮੁੰਦਰ, ਉਹਦਾ ਨਾਂ ਸਾਧ ਸੰਗਤ ਘਰ ਵਾਲਿਆਂ ਨੇ ਰੱਖ ਦਿੱਤਾ ਬਾਬਾ ਠਾਕਰ ਸਿੰਘ, ਜਿਸ ਦੀ ਬਰਸੀ ਸਾਧ ਸੰਗਤ ਆਪਾਂ ਮਨਾਉਣ ਵਾਸਤੇ ਆਏ। ਸਮਾਂ ਆਪਣੀ ਚਾਲੇ ਸਾਧ ਸੰਗਤ ਜੀ ਚੱਲਦਾ ਗਿਆ। ਸੰਤ ਗਿਆਨੀ ਕਰਤਾਰ ਸਿੰਘ ਜੀ ਸੋਲਨ ਤੋਂ ਤੁਰੇ, ਸੋਲਨ ਨੂੰ ਪ੍ਰਚਾਰ ਕਰਨ ਵਾਸਤੇ ਸਾਧ ਸੰਗਤ ਮਸੀਹਾਂ ਤੋਂ ਤੁਰੇ ਤੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ। ਕੁਝ ਕੁ ਦਿਨ ਲੁਧਿਆਣੇ ਹਸਪਤਾਲ ਵਿੱਚ ਰਹੇ ਤੇ ਸੰਤਾਂ ਨੇ ਸਾਧ ਸੰਗਤ ਆਪਣਾ ਸਰੀਰ ਛੱਡ ਦਿੱਤਾ, ਪਰ ਉਹਦੇ ਤੋਂ ਪਹਿਲਾਂ ਸੰਤਾਂ ਨੇ ਬੀੜ ਬਾਬਾ ਬੁੱਢਾ ਸਾਹਿਬ ਬਚਨ ਕਰ ਦਿੱਤੇ ਸਨ ਭਈ ਅਸੀਂ ਸਰਕਾਰ ਦੇ ਇਸ ਮਨਸੂਬੇ ਨੂੰ ਕਾਮਯਾਬ ਨਹੀਂ ਹੋਣ ਦੇਣਾ, ਉਹ ਸਿੱਖਾਂ ਨੂੰ ਮਾਰਨਾ ਚਾਹੁੰਦੀ ਹੈ, ਅਸੀਂ ਸਿੱਖਾਂ ਨੂੰ ਦੱਸਣਾ ਵੀ ਅਸੀਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਹਾਂ, ਜੇ ਸਰਕਾਰ ਸਾਨੂੰ ਹੱਥ ਪਾ ਲਵੇ ਤੇ ਜਥੇ ਦੀ ਜ਼ਿੰਮੇਵਾਰੀ ਜਿਹੜੀ ਹੈ ਬਾਬਾ ਠਾਕਰ ਸਿੰਘ ਦੀ ਹੈ, ਜਿਵੇਂ ਕਹਿਣਗੇ ਉੱਦਾਂ ਸਾਰੇ ਸਿੰਘਾਂ ਨੇ ਮੰਨ ਲੈਣਾ। ਇਹ ਬਚਨ ਪਹਿਲਾਂ ਬੀੜ ਬਾਬਾ ਬੁੱਢਾ ਸਾਹਿਬ ਕਰ ਦਿੱਤੇ ਸਨ। ਇਸੇ ਹੀ ਕਰਕੇ ਸਾਧ ਸੰਗਤ ਜੀ ਜਦੋਂ ਸੰਤਾਂ ਨੇ ਸਰੀਰ ਛੱਡ ਦਿੱਤਾ ਤੇ ਇੱਕ ਵਾਰ ਸੰਗਤਾਂ ਦੀਆਂ ਨੈਣਾਂ ਤੋਂ ਫਿਰ ਪਾਣੀ ਦਾ ਹੜ ਵਗਿਆ ਵੀ ਹੁਣ ਕੀ ਬਣੂ ਕੌਮ ਦਾ। ਭਾਈ ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਤੇ ਬੰਨ ਮਾਰ ਦਿੱਤਾ ਸੀ ਰੂੜੀ ਜਾਂਦੀ ਸਿੱਖੀ ਦੇ ਅੱਗੇ, ਇਹ ਸਿੱਖੀ ਬਚਾ ਲਈ ਸੀ, ਪਰ ਹੁਣ ਕੀ, ਹੁਣ ਕੌਣ ਬਾਂਹ ਫੜੇਗਾ? ਉਸ ਵੇਲੇ ਸਾਧ ਸੰਗਤ ਫਿਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਦੀ ਚੋਣ ਕੀਤੀ। ਬਾਬਾ ਠਾਕਰ ਸਿੰਘ ਜੀ ਨੇ ਆਖਿਆ ਵੀ ਇਹ ਜ਼ਿੰਮੇਵਾਰੀ ਤੇਰੇ ਤੇ ਆਉਂਦੀ ਆ। ਆਖਿਆ ਬਾਬਾ ਜੀ ਮੈਂ ਇੰਨੀ ਜੋਗਾ ਨਹੀਂ। ਬਾਬਾ ਜੀ ਨੇ ਆਖਿਆ ਪੰਜ ਸਿੰਘ ਹੁਕਮ ਕਰਨਗੇ। ਆਖਿਆ ਬਾਬਾ ਜੀ ਮੈਂ ਨਹੀਂ ਇੰਨੀ ਜੋਗਾ। ਬਾਬਾ ਜੀ ਕਹਿੰਦੇ ਉੱਠਣਾ ਤੇ ਅਰਦਾਸ ਕਰੀਏ। ਤੇ ਫਿਰ ਸਾਧ ਸੰਗਤ ਸੰਤ ਗਿਆਨੀ ਜਰਨੈਲ ਸਿੰਘ ਜੀ ਉੱਠੇ, ਉਹ ਦਸਤਾਰਬੰਦੀ ਹੋਈ, ਟਕਸਾਲ ਦੀ ਜ਼ਿੰਮੇਵਾਰੀ ਸਾਧ ਸੰਗਤ ਉਹਨਾਂ 'ਤੇ ਆ ਗਈ। ਜਦੋਂ ਦਸਤਾਰਬੰਦੀ ਹੋਈ, ਚੱਲਦੇ
ਅਖੰਡ ਪਾਠ ਵਿੱਚੋਂ ਸਾਧ ਸੰਗਤ ਉਸ ਵੇਲੇ ਹੁਕਮਨਾਮਾ ਆਇਆ ਗੁਰਸੇਵਾ ਤੇ ਨਾਮੇ ਲਾਗਾ ਤਿਸ ਕੋ ਮਿਲਿਆ ਜਿਸ ਮਸਤਕ ਭਾਗਾ। ਇਹ ਉਸ ਵੇਲੇ ਹੁਕਮਨਾਮਾ ਆਇਆ ਸੀ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਦਸਤਾਰਬੰਦੀ ਹੋਈ। ਸਭ ਤੋਂ ਪਹਿਲਾਂ ਸਾਧ ਸੰਗਤ ਸੰਤਾਂ ਦੇ ਤੁਸੀਂ ਫੋਟੋਆਂ ਵੇਖਿਓ ਜੇ ਹੈਗੀਆਂ, ਮਹਾਂਪੁਰਸ਼ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸੀਸ ਤੇ ਸਭ ਤੋਂ ਪਹਿਲਾਂ ਬਾਬਾ ਠਾਕਰ ਸਿੰਘ ਜੀ ਨੇ ਦਸਤਾਰ ਸਜਾਈ, ਚੋਣ ਵੀ ਆਪ ਕੀਤੀ, ਦਸਤਾਰਬੰਦੀ ਵੀ ਆਪ ਕੀਤੀ ਮਹਾਂਪੁਰਸ਼ਾਂ ਦੀ। ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਨੇ ਸਾਧ ਸੰਗਤ ਫਿਰ ਮਹਾਂਪੁਰਸ਼ਾਂ ਦੀ ਉਹ ਜਿਹੜਾ ਮਰਿਆਦਾ ਸੀ ਉਹ ਮਰਿਆਦਾ ਪੂਰੀ ਕੀਤੀ। ਪੂਰੀ ਕਰਨ ਤੋਂ ਬਾਅਦ ਫਿਰ ਸਾਧ ਸੰਗਤ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਪ੍ਰਚਾਰ ਦੀ ਇੱਕ ਲਹਿਰ ਚਲਾਈ। ਉਹਦੇ ਦੌਰਾਨ ਉਹਨਾਂ ਨੇ ਸਾਰੇ ਹਿੰਦੁਸਤਾਨ ਦਾ ਦੌਰਾ ਕੀਤਾ, ਹਰਿਆਣੇ ਵੀ ਗਏ, ਦਿੱਲੀ ਵਿੱਚ ਵੀ ਗਏ, ਬੰਬੇ ਦਾ ਵੀ ਟੂਰ ਲਾਇਆ। ਪਰ ਸਾਧ ਸੰਗਤ ਮੁੜ ਕੇ ਜਦੋਂ ਕੰਮ ਜ਼ਿਆਦਾ ਮੱਗ ਗਿਆ 1982 ਵਿੱਚ ਫਿਰ ਮਹਾਂਪੁਰਸ਼ ਸਾਧ ਸੰਗਤ ਪੱਕੇ ਤੌਰ 'ਤੇ ਅੰਮ੍ਰਿਤਸਰ ਚਲੇ ਗਏ ਅਤੇ ਮਹਿਤੇ ਦੀ ਜ਼ਿੰਮੇਵਾਰੀ ਸਾਧ ਸੰਗਤ ਫਿਰ ਬਾਬਾ ਜੀ ਕੋਲ ਹੀ ਹੈ ਸਾਰੀ। ਸਾਰੇ ਜਥੇ ਦੇ ਸਿੰਘ ਸਾਧ ਸੰਗਤ ਇੱਥੇ ਬਹੁਤੇ ਮੇਰੇ ਵੀਰ ਟਕਸਾਲੀ ਬੈਠੇ, ਮੇਰੇ ਤੋਂ ਸਾਰੇ ਵੱਧ ਪੜ੍ਹੇ ਲਿਖੇ ਸਿਆਣੇ ਸਤਿਕਾਰਯੋਗ ਨਾਮ ਰਸਗੇ ਬਾਣੀ ਪੜ੍ਹਨ ਵਾਲੇ ਆ, ਉਹਨਾਂ ਨੂੰ ਪਤਾ ਸਾਰਾ ਜਥਾ ਬਾਬਾ ਜੀ ਨੂੰ ਜਥੇ ਦੀ ਮਾਂ ਕਹਿੰਦਾ। ਉਹ ਕਹਿੰਦੇ ਜਥੇ ਦੀ ਮਾਂ ਕਿਉਂ? ਕਿਉਂਕਿ ਕਿਸੇ ਨੇ 10 ਸਾਲਾਂ ਦਾ ਭਜੰਗੀ ਉੱਥੇ ਭੇਜਿਆ, ਕਿਸੇ ਨੇ 15 ਸਾਲਾਂ ਦਾ, ਕੋਈ 20 ਸਾਲਾਂ ਦਾ, ਕੋਈ 30 ਸਾਲਾਂ ਦਾ, ਅਖੀਰ ਆਪਣੀਆਂ ਮਾਵਾਂ ਛੱਡ ਕੇ ਆਏ ਉੱਥੇ ਬੱਚੇ। ਤੇ ਮਾਂ ਵਾਲਾ ਪਿਆਰ ਸਾਧ ਸੰਗਤ ਸਿਰਫ ਮਾਂ ਦੇ ਸਕਦੀ, ਹੋਰ ਕੋਈ ਦੇ ਨਹੀਂ ਸਕਦਾ। ਮੈਂ ਰਾਤ ਬੇਨਤੀ ਕੀਤੀ ਸੀ ਜਦੋਂ ਪ੍ਰੇਮ ਦਾ ਪ੍ਰਮਾਣ ਦੇਣਾ ਹੋਵੇ ਤਾਂ ਸਿਰਫ ਮਾਂ ਕਹਿ ਦੇ, ਉਦੋਂ ਅੱਗੇ ਕੁਝ ਨਹੀਂ ਕਹਿਣ ਦੀ ਲੋੜ, ਕਿਉਂਕਿ ਮਾਂ ਤੋਂ ਅੱਗੇ ਸਾਧ ਸੰਗਤ ਪ੍ਰੇਮ ਨੂੰ ਪੂਰਾ ਕੋਈ ਨਹੀਂ ਕਰ ਸਕਦਾ, ਭਾਵੇਂ ਕਿੱਡੇ ਨੇੜੇ ਦਾ ਰਿਸ਼ਤੇਦਾਰ ਹੈ। ਤੇ ਜਥੇ ਦੀ ਮਾਂ ਬਾਬਾ ਠਾਕੁਰ ਸਿੰਘ ਨੂੰ ਕਹਿੰਦੇ ਰਹੇ ਸਾਰੇ, ਉਹਨਾਂ ਨੇ ਮਾਂ ਵਾਲਾ ਪਿਆਰ ਦਿੱਤਾ। ਕਿਸੇ ਦੇ ਜੋੜੇ ਦਾ ਫਿਕਰ ਹੈ ਉਹ ਬਾਬਾ ਜੀ ਨੂੰ ਹੈ, ਕਿਸੇ ਦੇ ਬਸਤਰਾਂ ਦਾ, ਕਿਸੇ ਦੀ ਦਵਾਈ ਦਾ, ਕਿਸੇ ਦੇ ਪਿੰਡ ਆਉਣ ਜਾਣ ਦੇ ਕਿਰਾਏ ਦਾ, ਸਾਧ ਸੰਗਤ ਇਹ ਬਾਬਾ ਜੀ ਨੂੰ ਸਾਰਾ ਫਿਕਰ ਹੈ। ਇੱਥੋਂ ਤੱਕ ਇੱਥੇ ਗੁਰਮੁਖ ਪਿਆਰੇ ਪ੍ਰਚਾਰ ਕਰਨ ਵਾਸਤੇ ਸਾਧ ਸੰਗਤ ਆਉਂਦੇ ਹੁੰਦੇ ਆ। ਗਿਆਨੀ ਹਰਦੀਪ ਸਿੰਘ ਜੀ ਉਹਨਾਂ ਨੇ ਦੱਸਿਆ, ਉਹ ਕਹਿੰਦੇ ਇੱਕ ਵਾਰੀ ਜਦੋਂ ਮੈਂ ਪੋਥੀਆਂ ਲੈਣੀਆਂ ਸੀ ਤਾਂ ਉਹਨਾਂ ਦਿਨਾਂ ਵਿੱਚ ਇੰਨੇ ਕੁ ਪੈਸਿਆਂ ਦੀਆਂ ਆਉਣੀਆਂ ਸੀ ਵੀ ਉਨੇ ਪੈਸੇ ਮੰਗਣ ਦਾ ਹੀ ਨਹੀਂ ਸੀ ਆ ਪੈਂਦਾ, ਅਤੇ ਕੋਲ ਪੈਸਾ ਕੋਈ ਨਹੀਂ ਅਤੇ ਪੋਥੀਆਂ ਚਾਹੀਦੀਆਂ। ਅਤੇ ਬਾਬਾ ਜੀ ਨੂੰ ਜਾ ਕੇ ਆਖਿਆ ਵੀ ਬਾਬਾ ਜੀ ਪੋਥੀਆਂ ਲੈਣੀਆਂ, ਪੈਸਾ ਕੋਈ ਨਹੀਂ। ਅਤੇ ਉਸੇ ਵੇਲੇ ਸਾਧ ਸੰਗਤ ਬਾਬਾ ਜੀ ਨੇ ਪੈਸੇ ਕੱਢ ਕੇ ਦਿੱਤੇ, ਪੋਥੀਆਂ ਲੈ ਕੇ ਦਿੱਤੀਆਂ। ਫਿਰ ਬਾਬਾ ਜੀ ਦਾ ਇਹ ਸਾਧ ਸੰਗਤ ਇਹਦੂ ਅੱਗੇ ਨਿਮਰਤਾ ਦੀ ਸਮਝ ਲਓ ਵੀ ਲਕੀਰ ਖਿੱਚੀ ਜਾਂਦੀ ਹੈ, ਭਾਈ ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਚੋਣ ਤਾਂ ਬਾਬਾ ਜੀ ਕਰਨ ਡਏ ਆ, ਉਹਨਾਂ ਨੂੰ ਮੁਖੀ ਦੀ ਦਸਤਾਰ ਬਾਬਾ ਜੀ ਸਾਧ ਸੰਗਤ ਆਪ ਸਜਾਉਣ ਡਏ ਆ, ਪਰ ਇੱਕ ਵੀ ਵਚਨ ਸਾਰੇ ਉਹਨਾਂ ਦੇ ਜੀਵਨ ਕਾਲ ਵਿੱਚ ਸਾਧ ਸੰਗਤ ਕੋਈ ਇਹ ਨਹੀਂ ਦੱਸ ਸਕਦਾ ਵੀ ਬਾਬਾ ਜੀ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਦਾ ਮੋੜ ਦਿੱਤਾ ਹੋਵੇ, ਇੱਕ ਵੀ ਵਚਨ। ਤੇ ਅੱਗਿਓਂ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਕਿਤੇ ਬਾਬਾ ਜੀ ਦਾ ਵਚਨ ਮੋੜ ਦਿੱਤਾ ਹੋਵੇ, ਸਾਧ ਸੰਗਤ ਇਹ ਸੋਚ ਵੀ ਨਹੀਂ ਕੋਈ ਸਕਦਾ, ਸੋਚ ਵੀ ਨਹੀਂ ਸਕਦਾ। ਬਾਬਾ ਜੀ ਮਿਲਣ ਵਾਸਤੇ ਸੰਤਾਂ ਨੂੰ ਚਲੇ ਗਏ ਇੱਕ ਵਾਰੀ ਨਾਨਕ ਨਿਵਾਸ, ਤੇ ਸਿੰਘਾਂ ਨੇ ਦੱਸਿਆ ਜੀ ਬਾਬਾ ਜੀ ਤੁਰੇ ਆਉਂਦੇ ਤੇ ਸੰਤ ਛੇਤੀ ਦੇਣੀ, ਇੱਕ ਤਖ਼ਤ ਪੋਸ਼ ਜਿਹਾ ਸੀ, ਸਾਧ ਸੰਗਤ ਉੱਪਰ ਚਾਨਣੀ ਜੀ ਲਾ ਕੇ ਉਹਦੇ ਤੇ ਬੈਠੇ ਰਹਿੰਦੇ ਸੀ ਮਹਾਂਪੁਰਸ਼, ਤੇ ਮਿਲਣ ਵਾਲਿਆਂ ਵਾਸਤੇ ਦਰੀਆਂ ਵਿਛੀਆਂ, ਛੇਤੀ ਛੇਤੀ ਉੱਤਰ ਕੇ ਥੱਲੇ ਆਏ, ਸਾਰੇ ਬਾਡੀਗਾਰਡ ਮਗਰ ਭੱਜੇ ਆਏ ਜਿਹੜੇ ਮਿਲਣ ਵਾਸਤੇ ਆਏ ਸਨ ਸਾਧ ਸੰਗਤ। ਜਦੋਂ ਉਹਨਾਂ ਨੇ ਉਡੀਕ ਕੀਤੀ, ਪੌੜੀਆਂ ਚੜੀਆਂ, ਨਾਲ ਬਾਬਾ ਜੀ ਨੂੰ ਲੈ ਕੇ ਗਏ, ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿਸੇ ਨੂੰ ਦੱਸਿਆ ਹੀ ਨਹੀਂ, ਇਹ ਕੀ ਹੋਇਆ, ਕਿੱਧਰ ਭੱਜ ਗਏ ਸੀ? ਤੇ ਉਹਨਾਂ ਨੇ ਹੱਸ ਕੇ ਆਖਿਆ ਬਾਬਾ ਜੀ ਨੂੰ ਲੈਣ ਗਏ ਸਨ। ਉੱਤਰ ਕੇ ਆਏ ਨਾਨਕ ਨਿਵਾਸ ਦੀ ਛੱਤ ਤੋਂ ਬਾਬਾ ਜੀ, ਸੰਤ ਸਾਧ ਸੰਗਤ ਥੱਲੇ ਬਾਬਾ ਜੀ ਨੂੰ ਲੈਣ ਵਾਸਤੇ, ਉਹਨਾਂ ਦੇ ਮਨ 'ਚ ਕਿੰਨਾ ਕੁ ਸਤਿਕਾਰ ਹੋਵੇਗਾ ਬਾਬਾ ਜੀ ਦਾ ਸਾਧ ਸੰਗਤ। ਇਹ ਤੇ ਉਹ ਆਪੋ ਵਿੱਚ ਦੀ ਜਾਣਦੇ, ਕਿਉਂਕਿ ਦੋ ਸਾਧੂ ਆ, ਦੋ ਸਾਧੂ, ਪਰ ਸਾਧੂਆਂ ਦੀਆਂ ਡਿਊਟੀਆਂ ਸਾਧ ਸੰਗਤ ਉੱਤੋਂ ਲੱਗ ਕੇ ਆਉਂਦੀਆਂ। ਪੰਜਵੇਂ ਪਾਤਸ਼ਾਹ ਜੀ ਦੀ ਡਿਊਟੀ ਆ ਵੀ ਤਤੀ ਲੈ ਲੋਹ ਤੇ ਬੈਠ ਕੇ ਜਬਰ ਦਾ ਮੁਕਾਬਲਾ ਸਬਰ ਨਾਲ ਕਰਕੇ ਦੱਸਣਾ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਸਬਰ ਦੀ ਵੀ ਲੋੜ ਪੈਣੀ, ਬੇਸਬਰਾ ਨਹੀਂ ਹੁੰਦਾ ਗੁਰੂ ਕਾ ਸਿੱਖ। ਤੇ ਛੇਵੇਂ ਸਰੂਪ ਵਿੱਚ ਸਾਧ ਸੰਗਤ ਦੱਸਿਆ ਵੀ ਇਕੱਲਾ ਸਬਰ ਕੀਤਿਆਂ ਤਾਂ ਗੱਲ ਨਹੀਂ ਬਣਨੀ, ਇਕੱਲੇ ਸਬਰ ਨਾਲ ਗੱਲ ਨਹੀਂ ਬਣਨੀ। ਫਿਰ ਛੇਵੇਂ ਪਾਤਸ਼ਾਹ ਜੀ ਨੇ ਸਾਧ ਸੰਗਤ ਸ਼ਸਤਰ ਹੱਥ ਵਿੱਚ ਦੇ ਦਿੱਤੇ, ਤੇ ਇੱਕ ਵਾਰ ਸਾਧ ਸੰਗਤ ਸਲੋਹ ਕੋਈ ਗੁਰੂ ਕਾ ਸਿੱਖ ਆਖੇ, ਕਹਿੰਦਾ ਮੈਂ ਨਹੀਂ ਮੰਨਦਾ ਸੰਤ ਜਰਨੈਲ ਸਿੰਘ ਦੀ ਕੌਮ ਨੂੰ ਕੀ ਦੇਣਾ, ਨੌਜਵਾਨਾਂ ਦੇ ਹੱਥਾਂ 'ਚ ਹਥਿਆਰ ਫੜਾ ਦਿੱਤੇ ਆ। ਜਦੋਂ ਬਾਅਦ ਵਿੱਚ ਗਏ ਪਤਾ ਲੱਗਾ, ਮੈਂ ਕਿਹਾ ਉਹ ਤੇ ਅਣਜਾਣ ਹੈ ਵਿਚਾਰਾ, ਉਹ ਨਾ ਹੀ ਸੰਤ ਜਰਨੈਲ ਸਿੰਘ ਦਾ ਲਾਈ ਜਾਂਦਾ ਹਥਿਆਰ, ਤੇ ਛੇਵੇਂ ਪਾਤਸ਼ਾਹ ਨੇ ਦਿੱਤੇ ਸਿੱਖਾਂ ਦੇ ਹੱਥ 'ਚ। ਸੰਤਾਂ ਨੇ ਤਾਂ ਸਿਰਫ ਚੇਤਾ ਕਰਾਇਆ ਵੀ ਤੁਸੀਂ ਛੁੱਟੀ ਬੈਠੇ ਜੇ, ਇਹ ਤੇ ਫੜਾ ਕੇ ਗਏ ਛੇਵੇਂ ਪਾਤਸ਼ਾਹ, ਫੜਾਏ ਤਾਂ ਨਹੀਂ ਸੰਤਾਂ ਨੇ। ਸੰਤਾਂ ਨੇ ਤਾਂ ਸਿਰਫ ਦੱਸਿਆ ਵੀ ਸਾਨੂੰ ਗੁਰੂ ਸਾਹਿਬ ਫੜਾ ਕੇ ਗਏ, ਨਾਲ ਕਹਿ ਕੇ ਗਏ ਹੈ ਯਹੀ ਹਮਾਰੇ ਪੀਰ। ਉਹ ਸਾਧ ਸੰਗਤ ਸੰਤ ਜਾਣਦੇ ਆ ਵੀ ਉਹਨਾਂ ਦੀਆਂ ਨਜ਼ਰਾਂ ਵਿੱਚ ਬਾਬਾ ਜੀ ਕੀ, ਤੇ ਬਾਬਾ ਜੀ ਜਾਣਦੇ ਉਹਨਾਂ ਦੀਆਂ ਨਜ਼ਰਾਂ ਵਿੱਚ ਸੰਤ ਕੀ ਨੇ। ਇਹ ਦੋ ਸਾਧੂਆਂ ਦੀ ਗੱਲ ਹੈ, ਪਰ ਇੰਨਾ ਕੁ ਸਾਧ ਸੰਗਤ ਜ਼ਰੂਰ ਵੇਖਿਆ ਵੀ ਜਦੋਂ ਸੰਤ ਬਾਬਾ ਜੀ ਵੱਲ ਨੂੰ ਆਉਂਦੇ ਤੇ ਸੰਤਾਂ ਦਾ ਮਨ ਹੁੰਦਾ ਵੀ ਬਾਬਾ ਜੀ ਦੇ ਗੋਡਿਆਂ ਨੂੰ ਹੱਥ ਲਾਈਏ, ਪਰ ਸਾਧ ਸੰਗਤ ਬਾਬਾ ਜੀ ਲਾਉਣ ਨਹੀਂ ਦਿੰਦੇ, ਤੇ ਬਾਬਾ ਜੀ ਦੇ ਮਨ 'ਚ ਹੁੰਦਾ ਵੀ ਸੰਤਾਂ ਦੇ ਗੋਡਿਆਂ ਨੂੰ ਹੱਥ ਲਾਈਏ, ਕਿਉਂਕਿ ਉਹ ਮੁਖੀ ਆ ਟਕਸਾਲ ਦੇ।
ਤੇ ਸਾਧ ਸੰਗਤ ਸੰਤ ਤਾਂ ਫਿਰ ਕਦੇ ਵੀ ਨਹੀਂ ਲਾਉਣ ਦਿੰਦੇ ਨਾ ਬਾਬਾ ਜੀ ਨੂੰ। ਤਿੰਨ ਪੀੜ੍ਹੀਆਂ ਬਾਬਾ ਠਾਕਰ ਸਿੰਘ ਜੀ ਨੇ ਸਾਧ ਸੰਗਤ ਮਹਾਂਪੁਰਸ਼ਾਂ ਨਾਲ ਰਹਿ ਕੇ ਕੌਮ ਦੀ ਸੇਵਾ ਕੀਤੀ, ਤੇ ਉਹ ਸੇਵਾ ਕੀਤੀ ਜਿਹਦਾ ਜੇ ਆਪਾਂ ਸਮੇਂ ਅਨੁਸਾਰ ਸਾਧ ਸੰਗਤ ਉਹਦਾ ਇੱਕ ਪੀਰੀਅਡ ਬਣਾਈਏ ਤੇ 60 ਸਾਲ ਬਣਦਾ। 60 ਸਾਲਾਂ ਵਿੱਚ ਸਾਧ ਸੰਗਤ ਬੰਦਾ ਜੇ ਜ਼ਿਆਦੀਆਂ ਨਹੀਂ ਤੇ ਸੂਖਮ ਤੇ ਸਥੂਲ 60 ਗਲਤੀਆਂ ਜ਼ਰੂਰ ਕਰਦਾ ਸੇਵਾ ਕਰਦਿਆਂ। ਪਰ ਬਾਬਾ ਜੀ ਦਾ ਜੀਵਨ ਸਾਧ ਸੰਗਤ ਤੁਸੀਂ ਵੇਖ ਲਓ, ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਰਾਈ ਦੇ ਦਾਣੇ ਜਿੰਨਾ ਦਾਗ ਦੱਸ ਦੇਵੇ ਵੀ ਬਾਬਾ ਜੀ ਦੇ ਚਿੱਟੇ ਬਸਤਰਾਂ 'ਤੇ ਹੋਵੇ ਕਿਸੇ ਤਰ੍ਹਾਂ ਦਾ, ਕਿਸੇ ਤਰ੍ਹਾਂ ਦਾ ਹੋਵੇ ਨਹੀਂ। ਸਾਧ ਸੰਗਤ ਉਹ ਤੇ ਪ੍ਰੇਮ ਦੀ ਮੂਰਤ ਹੈ ਸਾਰਿਆਂ ਨੂੰ। ਇਹ ਤੇ 1992 ਵਿੱਚ ਸਾਧ ਸੰਗਤ ਜਦੋਂ ਇੱਕ ਵਾਰੀ ਬਾਬਾ ਜੀ ਨੇ ਸਾਰੇ ਸਿੰਘਾਂ ਨੂੰ ਇਕੱਠੇ ਕਰਕੇ ਆਖਿਆ, ਉਹਨਾਂ ਨੇ ਕਿਹਾ ਵੀ 25-25 ਪਾਠ ਜਪਜੀ ਸਾਹਿਬ ਦੇ ਤੇ 51-51 ਪਾਠ ਚੌਪੀ ਸਾਹਿਬ ਦੇ ਸਾਰੇ ਸਿੰਘਾਂ ਨੇ ਕਰਨੇ ਭਾਈ, ਸਾਰੇ ਸਿੰਘਾਂ ਨੇ ਕਰਨੇ। ਤੇ ਵਿਸ਼ੇਸ਼ ਕਰਕੇ ਸਾਧ ਸੰਗਤ ਉਸ ਸਮੇਂ ਜਿਹੜੇ ਮੁਖੀ ਸਿੰਘ ਸਨ ਜਥੇਬੰਦੀ ਦੇ, ਉਹਨਾਂ ਨੂੰ ਆਖਿਆ ਵੀ ਭਾਵੇਂ ਕਿਸੇ ਪਾਰਟੀ ਦਾ ਬੰਦਾ ਆਵੇ, ਭਾਵੇਂ ਕਿਸੇ ਜਥੇਬੰਦੀ ਦਾ ਆਵੇ, ਧਾਰਮਿਕ ਤੌਰ ਤੇ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਕਿਸੇ ਨਾਲ ਨਾ ਵਿਤਕਰਾ ਕੀਤਾ ਜਾਏ ਵੀ ਇਹ ਤਾਂ ਜਥੇਬੰਦੀ ਫਲਾਣੀ ਆ, ਇਹ ਤਾਂ ਪਾਰਟੀ ਫਲਾਣੀ ਆ। ਵਿਸ਼ੇਸ਼ ਕਰਕੇ ਬਾਬਾ ਜੀ ਨੇ ਸਾਧ ਸੰਗਤ 1992 ਵਿੱਚ ਇਹ ਬਚਨ ਕੀਤੇ ਸਨ, ਨਾਲ ਪਾਠ ਲਾਏ। ਉਹਨਾਂ ਨੇ ਕਿਹਾ ਹਰ ਗੁਰੂ ਕਾ ਸਿੱਖ ਜਿਹੜਾ ਡੇਰੇ 'ਚ ਰਹਿਣ ਵਾਲਾ ਹੈ 25 ਪਾਠ ਜਪਜੀ ਸਾਹਿਬ ਦੇ ਰੋਜ਼ ਕਰੇ ਅਤੇ 51 ਪਾਠ ਚੌਪੀ ਸਾਹਿਬ ਦੇ ਕਰਨੇ ਹੈ। ਅਤੇ ਨਾਲ ਜਿਹੜੇ ਸਾਧ ਸੰਗਤ ਜਥੇਦਾਰ ਸਨ ਉਹਨਾਂ ਨੂੰ ਆਖਿਆ ਕੋਈ ਮਿਲਣ ਵਾਸਤੇ ਆ ਜਾਵੇ, ਕੋਈ ਕੋਈ ਗੱਲ ਦੱਸਣ ਵਾਸਤੇ ਆ ਜਾਵੇ, ਕੋਈ ਸਾਨੂੰ ਲੈਣ ਵਾਸਤੇ ਆ ਜਾਵੇ ਵੀ ਕਿਸੇ ਸਮਾਗਮ 'ਤੇ ਜਾਣਾ, ਅਤੇ ਭਾਵੇਂ ਕਿਸੇ ਜਥੇਬੰਦੀ ਦਾ ਭਾਵੇਂ ਕਿਸੇ ਪਾਰਟੀ ਦਾ ਲੇਸ ਮਾਤਰ ਕਿਤੇ ਵਿਤਕਰਾ ਨਾ ਕਰਿਓ। ਉਹ ਸਾਧ ਸੰਗਤ ਮੂਰਤ ਹੈ ਬਾਬਾ ਠਾਕਰ ਸਿੰਘ ਜੀ, ਪ੍ਰੇਮ ਦੀ ਮੂਰਤ। ਫਿਰ ਸਾਧ ਸੰਗਤ ਉਹਨਾਂ ਨੇ ਵਿਦੇਸ਼ਾਂ ਵਿੱਚ ਆਉਣਾ ਸ਼ੁਰੂ ਕੀਤਾ, ਬਾਹਰ ਦੀਆਂ ਸੰਗਤਾਂ ਦੀ ਮੰਗ ਉੱਤੇ ਇੱਥੇ ਵਿਚਰੇ, ਅਤੇ ਤੁਸੀਂ ਅੱਖੀਂ ਵੇਖ ਲਿਆ, ਕਿਉਂਕਿ ਕਹਿਣ ਵਿੱਚ ਅਤੇ ਸੁਣਨ ਵਿੱਚ ਅਤੇ ਵੇਖਣ ਵਿੱਚ ਸਾਧ ਸੰਗਤ ਥੋੜ੍ਹਾ ਥੋੜ੍ਹਾ ਫਰਕ ਆ ਜਾਂਦਾ। ਮੈਂ ਆਖਾਂ ਹੋ ਸਕਦਾ ਸਾਧ ਸੰਗਤ ਕੋਈ ਮੇਰੀ ਦਲੀਲ ਨੂੰ ਕੱਚੀ ਮੰਨੇ, ਪਰ ਜਿਨ੍ਹਾਂ ਨੇ ਵੇਖ ਲਿਆ ਉਹਨਾਂ ਨੂੰ ਸਾਧ ਸੰਗਤ ਪਤਾ ਵੀ ਜਿਵੇਂ ਦਾ ਆਖਿਆ ਬਾਬਾ ਠਾਕਰ ਸਿੰਘ ਜੀ ਇਹਨੂੰ ਕਿਤੇ ਅੱਗੇ ਦੇ ਆ, ਕਿਤੇ ਅੱਗੇ ਦੇ, ਇੰਨਾ ਪ੍ਰੇਮ ਅਤੇ ਇੰਨੀ ਸੇਵਾ, ਇੰਨਾ ਸਿਮਰਨ। ਬਾਂਹ ਫੜ ਕੇ ਤਾਂ ਸਾਧ ਸੰਗਤ ਸਿੰਘ ਦੀ ਬਾਬਾ ਜੀ ਤੁਰਦੇ ਅਤੇ ਪੌੜੀਆਂ ਉਤਰਦੇ ਆ, ਪਰ ਪ੍ਰਸ਼ਾਦਿਆਂ ਵਾਲੀ ਥਾਲੀ ਅਜੇ ਵੀ ਉਹਨਾਂ ਦੇ ਹੱਥ 'ਚ, ਅਜੇ ਵੀ ਨਹੀਂ ਉਹਨਾਂ ਨੇ ਛੱਡੀ ਸੇਵਾ। ਅਤੇ ਸਾਧ ਸੰਗਤ ਉਹਨਾਂ ਦੇ ਰੂਹ ਦੀ ਖੁਰਾਕ ਬਣ ਗਈ ਹੈ ਅਤੇ ਬਾਣੀ ਰੂਪ ਆਪ ਬਣ ਗਏ ਉਹ, ਬਾਣੀ ਸੁਣ ਸੁਣ ਕੇ ਇੰਨਾ ਹਿਰਦਾ ਸਾਧ ਸੰਗਤ ਉਹਨਾਂ ਦਾ ਦਰਬ ਗਿਆ। ਇੰਨਾ ਐਸੀ ਪ੍ਰੇਮ ਵਾਲੀ ਮੂਰਤ ਸਾਧ ਸੰਗਤ ਫਿਰ ਇੰਗਲੈਂਡ ਵਿੱਚ, ਅਮਰੀਕਾ ਵਿੱਚ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਯੂਰਪ ਸਾਰਾ ਇੱਥੋਂ ਹੀ ਗਏ ਸੀ ਸਾਧ ਸੰਗਤ, ਯੂਰਪ ਦਾ ਟੂਰ ਲਾ ਕੇ, ਇਟਲੀ, ਜਰਮਨ ਦਾ, ਜਦੋਂ ਹਿੰਦੁਸਤਾਨ ਵਿੱਚ ਗਏ ਉੱਥੇ ਦਸੰਬਰ ਵਿੱਚ ਸਾਧ ਸੰਗਤ, ਸਰਦੀ ਬਹੁਤ ਪੈਂਦੀ ਪਰ ਸਰਦੀ ਦੀ ਪਰਵਾਹ ਕੌਣ ਕਰੇ, ਸਰਦੀ ਦੀ ਕੋਈ ਸਾਧ ਸੰਗਤ ਉਹਨਾਂ ਨੂੰ ਨਾ ਪਰਵਾਹ ਅਤੇ ਨਾ ਉਹਨਾਂ ਨੂੰ ਗਰਮੀ ਦੀ ਪਰਵਾਹ। 3 ਦਸੰਬਰ ਨੂੰ ਉਸੇ ਵੇਲੇ ਆਖਿਆ ਵੀ ਭਲਾਈ ਅਤੇ ਬੰਬੇ ਜਾਣਾ, ਕਿਉਂਕਿ ਉੱਥੇ ਸੰਗਤਾਂ ਨਾਲ ਵਾਅਦਾ ਕੀਤਾ, ਆਖਿਆ ਬਾਬਾ ਜੀ ਠੰਡ ਬੜੀ ਪੈਂਦੀ, ਧੁੰਦਾਂ ਪੈਂਦੀਆਂ, ਕਹਿੰਦੇ ਕੋਈ ਗੱਲ ਨਹੀਂ, ਠੰਡ ਦੀ ਕੋਈ ਪਰਵਾਹ ਨਹੀਂ, ਆਪਾਂ ਜਾਣਾ। ਉੱਥੋਂ ਬਿਮਾਰ ਹੋ ਕੇ ਸਾਧ ਸੰਗਤ ਵਾਪਸ ਆਏ ਸਨ, ਡੇਰਾ ਬਸੀ ਇੱਕ ਵਾਰ, ਅੱਤ ਦੀ ਗਰਮੀ ਸਾਧ ਸੰਗਤ ਪਵੇ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਕਿਸੇ ਕੇਸ ਵਿੱਚੋਂ ਸਾਧ ਸੰਗਤ ਜੇਲ੍ਹ ਵਿੱਚੋਂ ਛੁੱਟ ਕੇ ਆਏ ਅਤੇ ਆਪਣੇ ਘਰ ਨੂੰ ਨਾ ਗਏ, ਸਿੱਧੇ ਡੇਰਾ ਬਸੀ ਆ ਕੇ ਮੈਂ ਨਾਲ ਸਾਂ ਬਾਬਾ ਜੀ ਦੇ। ਰਾਤ ਦਾ 1:30 ਵਜਾ ਅਤੇ ਕਹਿੰਦੇ ਜੀ ਸਿਮਰਨਜੀਤ ਸਿੰਘ ਦੀ ਮਾਨ ਨੇ ਮਿਲਣ ਵਾਸਤੇ ਆਉਣਾ, ਕਿਸੇ ਦੇ ਘਰੇ ਸੀ, ਸਮਾਗਮ ਦੀ ਸਮਾਪਤੀ ਕਰਕੇ ਪ੍ਰਸ਼ਾਦਾ ਛਕਣ ਵਾਸਤੇ ਬਾਬਾ ਜੀ ਅਤੇ ਸਾਰੇ ਸਿੰਘ ਗਏ। ਉੱਥੇ ਸਾਧ ਸੰਗਤ ਮਾਨ ਸਾਹਿਬ ਆ ਗਏ ਅਤੇ 3:30-3 ਵਜ ਗਏ ਜਦੋਂ ਗਏ ਬਾਬਾ ਜੀ ਨੂੰ ਮਿਲ ਕੇ। ਜਦੋਂ ਆਣ ਕੇ ਸੁੱਤੇ ਤੇ 4 ਵਜੇ ਸਾਧ ਸੰਗਤ ਬਾਬਾ ਜੀ ਨੇ ਸਿੰਘਾਂ ਨੂੰ ਉਠਾਇਆ ਅਤੇ ਥੋੜ੍ਹਾ ਜਿਹਾ ਆਲਸ ਸਿੰਘਾਂ ਨੇ ਵਿਖਾਇਆ ਅਤੇ ਬਾਬਾ ਜੀ ਨੇ ਸਾਧ ਸੰਗਤ ਦੂਜੇ ਜਿਹੜੇ ਸੋਟੀ ਲਿਆਂਦੀ ਐਡੀ ਕੁ ਫੜ ਕੇ 2-3 ਨੂੰ ਵੱਜੀਆਂ ਅਤੇ ਬਾਕੀ ਆਪੇ ਉੱਠ ਪਏ ਸਾਰੇ ਮੰਜਿਆਂ ਤੋਂ। ਇਸ਼ਨਾਨ ਕੀਤਾ, ਨਿਤਨੇਮ ਕੀਤਾ ਅਤੇ ਸਵੇਰੇ ਸਾਧ ਸੰਗਤ ਇਕੱਠੇ ਕਰਕੇ ਫਿਰ ਮਹਾਂਪੁਰਸ਼ਾਂ ਨੇ ਥੋੜ੍ਹਾ ਥੋੜ੍ਹਾ ਸ਼ਰਮਿੰਦਾ ਵੀ ਕੀਤਾ, ਆਖਿਆ ਉਹ ਮੈਂ ਬੁੱਢਾ ਅਤੇ ਮੈਂ ਤੁਹਾਡੇ ਨਾਲੋਂ ਪਹਿਲਾਂ ਉੱਠਿਆ, ਮੈਂ ਇਸ਼ਨਾਨ ਕਰ ਲਿਆ, ਮੈਂ ਨਿਤਨੇਮ ਕਰਕੇ ਫਿਰ ਤੁਹਾਨੂੰ ਉਠਾਉਣ ਗਿਆ ਅਤੇ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਥਕੇਵਾਂ। ਪਹਿਲਾਂ ਤਾਂ ਰਾਤ ਦੇ ਸਾਧ ਸੰਗਤ 2:30 ਵਜਣ ਅਤੇ 4 ਵਜੇ ਮੁੜ ਕੇ ਉੱਠਣਾ ਪਵੇ ਅਤੇ ਐਡਾ ਐਡਾ ਸਾਧ ਸੰਗਤ ਮੱਛਰ, ਉਹ ਵੀ ਕਿਸੇ ਦੀ ਫੈਕਟਰੀ 'ਚ ਆਸਣ ਲੱਗੇ ਸੀ ਗਰਮੀਆਂ ਦੇ ਦਿਨ, ਅਤੇ ਬੇਵਸੀ ਸਾਧ ਸੰਗਤ ਹੋ ਜਾਂਦੀ ਉੱਥੇ ਸਿੰਘਾਂ ਦੀ ਬੇਵਸੀ। ਪਰ ਬਾਬਾ ਠਾਕਰ ਸਿੰਘ ਉਹਨੂੰ ਤਾਂ ਨਮਸਕਾਰ ਹੀ ਸਾਧ ਸੰਗਤ ਕਰਨੀ ਬਾਣੀ ਆਉਂਦੀ, ਅੱਖਰ ਨਹੀਂ ਦੱਸ ਸਕਦੇ ਵੀ ਉਹ ਕੀ ਚੀਜ਼ ਹੈ। ਅਤੇ ਮਹਾਰਾਜ ਨੇ ਗੱਲ ਮੁਕਾਤੀ, ਉਹ ਕਹਿੰਦੇ ਪ੍ਰਭ ਜੀ ਵਸੈ ਸਾਧ ਕੀ ਰਸਨਾ, ਸਾਧੂ ਸਾਧ ਸੰਗਤ ਕਿਹੜੀ ਮੌਜ ਵਿੱਚ ਵਿਚਰਦਾ ਮੈਨੂੰ ਨਹੀਂ ਪਤਾ, ਪਰ ਰੱਬ ਸਾਧੂਆਂ ਦੀ ਰਸਨਾ 'ਤੇ ਜ਼ਰੂਰ ਵੱਸਦਾ। ਇਹ ਸਾਧ ਸੰਗਤ ਮੈਂ ਸਾਧੂਆਂ ਨਾਲ ਫਿਰ ਕੇ ਵੇਖਿਆ, ਉਹ ਵੀ ਬਾਬਾ ਜੀ ਦੀ ਕਿਰਪਾ ਸਦਕਾ। ਇੱਕ ਪਹਿਲਾਂ ਮੰਗਲ ਕੀਤਾ ਸੀ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰਨਾਮਾ ਮਨ ਮੰਤ, ਧਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਇਹ ਕਹਿੰਦੇ ਨੇ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ,
ਇੱਕ ਸਵਾਲ ਹੈ ਗੁਰੂ ਸਾਹਿਬ ਦਾ। ਉਹ ਕਹਿੰਦੇ ਜਿਹਨੂੰ ਨਾਮ ਨਹੀਂ ਵਿਸਰਦਾ ਉਹ ਕਿੱਦਾਂ ਦੇ ਹੁੰਦੇ ਆ, ਕਿਉਂਕਿ ਆਪਾਂ ਨਾਮ ਦੀ ਸਿਰਫ ਮਹਾਨਤਾ ਸੁਣੀ, ਵੇਖਿਆ ਤਾਂ ਨਹੀਂ ਨਾ ਜਿਹਨੂੰ ਨਾਮ ਵਿਸਰਦਾ ਹੀ ਨਹੀਂ। ਤੇ ਆਪ ਹੀ ਜਵਾਬ ਦਿੱਤਾ, ਕਹਿੰਦੇ ਭੇਦ ਨਾ ਜਾਣੋ ਮੂਲ ਸਾਈ ਜਿਹਾ। ਕਹਿੰਦੇ ਉਹ ਰੱਬ ਵਰਗੇ ਹੀ ਆ, ਉਹਨਾਂ 'ਚ ਤੇ ਰੱਬ 'ਚ ਫਰਕ ਕੀ ਹੈ? ਸਰੀਰ ਕਰਕੇ ਆਪਾਂ ਫਰਕ ਮੰਨ ਲਿਆ, ਤੇ ਸਰੀਰ ਕਰਕੇ ਫਰਕ ਮੰਨਣ ਕਰਕੇ ਤੇ ਸਾਧ ਸੰਗਤ ਫਿਰ ਨਿੰਦਿਆ ਕਰਦੇ ਆ। ਰਹੋ ਵਿਚਾਰ, ਜਿਹਦੇ ਪੱਲੇ ਨਿੰਦਿਆ ਉਹਨੇ ਨਿੰਦਿਆ ਕਰਨੀ ਆ, ਪਰ ਜਿਹਦੇ ਪੱਲੇ ਸਾਧ ਸੰਗਤ ਉਸਤਤ ਹੈ ਉਹ ਉਸਤਤ ਕਰੇਗਾ। ਇਹ ਆਪੋ ਆਪਣੇ ਸਾਧ ਸੰਗਤ ਭਾਗ ਨੇ। ਇੱਦਾਂ ਹੀ ਦੇਸ਼ਾਂ ਵਿਦੇਸ਼ਾਂ ਦੀ ਯਾਤਰਾ ਕਰਦੇ ਹੋਏ ਸਾਧ ਸੰਗਤ ਇੱਥੋਂ ਗਏ ਤੇ ਬੰਬੇ ਤੋਂ ਵਾਪਸ ਆ ਗਏ, ਸਰੀਰ ਢਿੱਲਾ ਹੋਣ ਕਰਕੇ ਕੱਕੜ ਹਸਪਤਾਲ ਸਾਧ ਸੰਗਤ ਮਹਾਂਪੁਰਸ਼ਾਂ ਨੂੰ ਦਾਖਲ ਕਰਵਾਇਆ ਗਿਆ। 24 ਦਸੰਬਰ 2004 ਸਵੇਰ ਦਾ ਸਾਧ ਸੰਗਤ 6 ਵਜੇ ਦਾ ਸਮਾਂ ਸੀ। ਉਹਦੇ ਤੋਂ ਪਹਿਲਾਂ ਮਹਾਂਪੁਰਸ਼ਾਂ ਨੇ 1 ਵਜੇ ਉੱਠ ਕੇ ਆ ਇੱਥੋਂ ਦਾ ਸਾਧ ਸੰਗਤ ਨੌਜਵਾਨ ਹੈ ਬੌਰਨ ਭਾਈ ਸੁਖਜੀਤ ਸਿੰਘ ਜਿਹੜਾ ਉਸ ਵੇਲੇ ਉੱਥੇ ਸੀ, ਇਹਨਾਂ ਨੌਜਵਾਨਾਂ ਨੂੰ ਸਾਧ ਸੰਗਤ ਮੈਂ ਬਾਬਾ ਜੀ ਨਾਲ ਸਾਊਥ ਹਾਲ ਵੀ ਤੁਰੇ ਫਿਰਦਿਆਂ ਵੇਖਿਆ। ਪਤਾ ਨਹੀਂ ਇਹਨਾਂ ਨੂੰ ਬਾਬਾ ਜੀ ਦੀ ਗੱਲ ਦਾ ਪਤਾ ਲੱਗਦਾ ਕਿ ਨਹੀਂ ਲੱਗਦਾ, ਇਹ ਤਾਂ ਨਹੀਂ ਮੈਨੂੰ ਪਤਾ, ਪਰ ਸਾਧ ਸੰਗਤ ਇਹਨਾਂ ਦਾ ਪਿਆਰ ਮੈਂ ਬਾਬਾ ਜੀ ਵਾਸਤੇ ਵੇਖਿਆ। ਇਹ ਬਾਬਾ ਜੀ ਦੀ ਦੇਣ ਹੈ ਇਹਨਾਂ ਨੌਜਵਾਨਾਂ ਵਾਸਤੇ। ਸਾਡੇ ਲਈ ਤੁਸੀਂ ਕਹੋ, ਅਸੀਂ ਆਪਣੇ ਪਰਿਵਾਰ ਦਾ ਇੱਕ ਬੱਚਾ ਸੁਧਾਰਨਾ ਹੋਵੇ ਸਾਧ ਸੰਗਤ, ਸਾਡਾ ਸਾਰਾ ਜ਼ੋਰ ਲੱਗ ਜਾਂਦਾ, ਫਿਰ ਯਕੀਨ ਨਹੀਂ ਵੀ ਸੁਧਰ ਜਾਏਗਾ ਕਿ ਨਹੀਂ। ਪਰ ਬਾਬਾ ਜੀ ਨੇ ਸਾਧ ਸੰਗਤ ਜਿਹਦੇ 'ਤੇ ਇੱਕ ਵਾਰੀ ਕਿਰਪਾ ਦ੍ਰਿਸ਼ਟੀ ਪਾ ਦਿੱਤੀ, ਉਸ ਨੌਜਵਾਨਾਂ ਦੇ ਪਰਿਵਾਰ ਨੂੰ ਪੁੱਛ ਕੇ ਵੇਖੋ ਵੀ ਕੀ ਦੇਣ ਹੈ ਬਾਬਾ ਜੀ ਦੀ, ਗੁਰੂ ਕੇ ਸਿੱਖਾਂ ਨੂੰ ਸਿੱਖੀ ਵਾਸਤੇ ਕੀ ਦੇਣ ਹੈ। ਦੇਣ ਨੂੰ ਤੇ ਬਾਬਾ ਜੀ ਦੀ ਨੂੰ ਸਾਧ ਸੰਗਤ ਉਹ ਮੰਨੀ ਬੈਠੇ, ਜਿਹੜੇ ਬਾਬਾ ਜੀ ਨੂੰ ਬਾਬਾ ਜੀ ਵੀ ਨਹੀਂ ਮੰਨ ਕੇ ਰਾਜੀ, ਉਹ ਵੀ ਸਾਧ ਸੰਗਤ ਮੰਨੀ ਬੈਠੇ ਆ। ਮੈਂ ਅੱਖੀਂ ਵੇਖਿਆ ਸਮਸਤਪੁਰ ਨੂੰ ਜਦੋਂ ਸਾਧ ਸੰਗਤ ਘੇਰਾ ਇੱਕ ਵਾਰੀ ਪਿਆ, ਬਾਬਾ ਜੀ ਮਹਿਤੇ ਤੋਂ ਗਏ ਰਾਤ ਸਾਧ ਸੰਗਤ ਬੱਸ ਭਜਾ ਕੇ, ਤੇ ਜਿੰਨੇ ਪੁਲਿਸ ਵਾਲੇ ਅਫਸਰ ਸਨ, ਪੁਲਿਸ ਬਾਕੀ ਤਾਂ ਬਹੁਤ ਸੀ, ਪਰ ਜਿੰਨੇ ਕੁ ਅਫਸਰ ਨੇ ਸਾਧ ਸੰਗਤ ਬਾਬਾ ਜੀ ਦੀ ਬੱਸ ਖਲੋਂਦਾ ਹੀ ਉਹਨਾਂ ਨੇ ਆਪਣੀਆਂ ਨੇਮ ਪਲੇਟਾਂ ਲਾ ਕੇ ਜੇਬਾਂ 'ਚ ਪਾ ਲਈਆਂ ਤੇ ਜੁੱਤੀ ਲਾ ਕੇ ਬਾਬਾ ਜੀ ਨੂੰ ਫਤਿਹ ਬੁਲਾਈ। ਤੇ ਬਾਬਾ ਜੀ ਨੇ ਆਖਿਆ ਇੱਥੇ ਕੀ ਕਰਦੇ ਜੀ? ਆਖਿਆ ਬਾਬਾ ਜੀ ਕੋਈ ਬਚਨ ਨਾ ਕਰਿਓ, ਕੋਈ ਸਾਡੀ ਮਜਬੂਰੀ ਹੈ, ਅਸੀਂ ਕਿਸੇ ਦੇ ਭੇਜੇ ਆਏ, ਅਸੀਂ ਆਪ ਨਹੀਂ ਆਏ। ਉਹਨਾਂ ਫਤਿਹ ਬੁਲਾਈ। ਉਹ ਸਾਧ ਸੰਗਤ ਸਰਕਾਰੀ ਅਫਸਰ ਹੈ, ਇੱਕ ਐਸੇ ਮਾਹੌਲ ਵਿੱਚ ਪਲੇ ਜਿਨ੍ਹਾਂ ਦੀਆਂ ਨਜ਼ਰਾਂ 'ਚ ਸ਼ਾਇਦ ਮੈਨੂੰ ਪਤਾ ਕਿਸੇ ਸਾਧੂ ਮਹਾਤਮਾ ਦਾ ਸਤਿਕਾਰ ਜੇ ਹੀ ਆ ਹੁੰਦਾ ਹੋਵੇ। ਤੇ ਉਹਨਾਂ ਨੂੰ ਪਤਾ ਬਾਬਾ ਜੀ ਦੀ ਸਾਧ ਸੰਗਤ ਕੌਮ ਨੂੰ ਕੀ ਦੇਣਾ, ਪਰ ਸਾਨੂੰ ਨਹੀਂ ਪਤਾ ਬਾਬਾ ਜੀ ਦੀ ਕੀ ਦੇਣ। ਬਾਬਾ ਜੀ ਦਾ ਇੱਕ ਇੱਕ ਸਵਾਸ ਸਾਧ ਸੰਗਤ ਕੌਮ ਵਾਸਤੇ ਨਿਕਲਿਆ, ਕੌਮ ਵਾਸਤੇ ਨਾਮ ਨਾਲ ਬਾਣੀ ਨਾਲ ਪ੍ਰਣਾਇਆ ਹੋਇਆ ਸਵਾਸ ਨਿਕਲਿਆ। ਬਾਬਾ ਜੀ ਨੇ ਆਪਣੇ ਘਰ ਨੂੰ 5 ਪੈਸੇ ਖੜੇ ਹੋਣ, ਕੋਈ ਸਿੱਧ ਕਰ ਦੇਵੇ ਸਾਧ ਸੰਗਤ, ਫਿਰ ਜਵਾਬ ਦਿੰਦੇ ਆ ਭਾਈ ਬਾਬਾ ਜੀ ਕੀ ਲੈ ਗਏ ਕੌਮ ਦਾ। ਬਾਬਾ ਜੀ ਤੇ ਆਪਣੇ ਘਰੋਂ ਠੇਕਾ ਵੀ ਆਪਣਾ ਲਿਆ ਕੇ ਸਾਧ ਸੰਗਤ ਲੰਗਰਾਂ 'ਚ ਹੀ ਪਾ ਦਿੰਦੇ ਰਹੇ ਆ। ਇਹ ਬਾਬਾ ਜੀ ਦੀ ਸਾਧ ਸੰਗਤ ਦੇਣ ਹੈ। 1 ਵਜੇ ਇਸ਼ਨਾਨ ਕੀਤਾ, ਨਿਤਨੇਮ ਕੀਤਾ, ਫਿਰ TV ਲਵਾ ਕੇ ਤੇ ਹਰਿਮੰਦਰ ਸਾਹਿਬ ਤੋਂ ਸਾਧ ਸੰਗਤ ਕੀਰਤਨ ਸੁਣਿਆ ਤੇ ਮੁੱਖ ਵਾਕ ਸੁਣਿਆ। ਜਿੱਦਣ ਚੜ੍ਹਾਈ ਕੀਤੀ 6 ਵਜੇ ਉਸੇ ਦਿਨ ਦੀ ਗੱਲ ਹੈ। ਮੁੱਖ ਵਾਕ ਸੁਣ ਕੇ ਫਿਰ ਰਾਗੀ ਸਿੰਘਾਂ ਦਾ ਨਾਂ ਪੁੱਛਿਆ, ਇਹ ਕਿਹੜੇ ਸਨ ਸਿੰਘ ਜਿਹੜੇ ਦਰਬਾਰ ਸਾਹਿਬ ਕੀਰਤਨ ਕਰਦੇ ਆ। ਫਿਰ ਥੋੜ੍ਹੀ ਦੇਰ ਸਾਧ ਸੰਗਤ ਕੀਰਤਨ ਸੁਣ ਕੇ ਤੇ ਲੋਈ ਉੱਪਰ ਲੈ ਕੇ ਬਾਬਾ ਜੀ ਲੰਮੇ ਪੈ ਗਏ ਤੇ ਫਿਰ ਸਰੀਰ ਨਹੀਂ ਹਿੱਲਿਆ। ਫਿਰ ਡਾਕਟਰਾਂ ਨੇ ਆਣ ਕੇ ਸਾਧ ਸੰਗਤ ਦੱਸਿਆ ਸਵੇਰ ਦੇ 6 ਵਜੇ ਵੀ ਬਾਬਾ ਜੀ ਤੇ ਉਡਾਰੀ ਮਾਰ ਗਏ। ਉੱਥੋਂ ਫਿਰ ਸਾਧ ਸੰਗਤ ਮਹਾਂਪੁਰਸ਼ਾਂ ਦਾ ਸਰੀਰ ਮਹਿਤੇ ਲੈ ਕੇ ਗਏ। ਫਿਰ ਉਹਨਾਂ ਦਾ ਅੰਤਮ ਸੰਸਕਾਰ ਸਾਧ ਸੰਗਤ ਜੀ ਕੀਤਾ ਗਿਆ। ਸਮਾਂ ਸਮਾਪਤ ਹੈ। ਬਹੁਤ ਕੁਝ ਬਾਬਾ ਜੀ ਦੇ ਜੀਵਨ ਵਿੱਚ ਸਾਧ ਸੰਗਤ ਕਹਿਣ ਵਾਸਤੇ ਪਿਆ। ਤੁਹਾਡਾ ਪਿਆਰ ਹੈ, ਪ੍ਰੇਮ ਨਾਲ ਸਾਧ ਸੰਗਤ ਮਹਾਂਪੁਰਸ਼ਾਂ ਦੀ ਯਾਦ ਆਪਾਂ ਮਨਾਉਂਦੇ ਰਹਿਣਾ, ਬਿਲਕੁਲ ਪ੍ਰੇਮ ਨਾਲ। ਇਹ ਬਾਬਾ ਜੀ ਦੇ ਜੀਵਨ ਤੋਂ ਹੀ ਆਪਾਂ ਸਿੱਖਣਾ ਵੀ ਸਿਰਫ ਪ੍ਰੇਮ, ਜਿਨ੍ਹਾਂ ਨੇ ਪ੍ਰੇਮ ਹੀ ਵੰਡਿਆ, ਜਿਨ੍ਹਾਂ ਨੇ ਗੁਰਮਤਿ ਵੰਡੀ ਹੈ, ਗੁਰਮਤਿ ਸਿਖਾਉਂਦੀ ਵੀ ਸਾਧ ਸੰਗਤ ਆਪਾਂ ਨੂੰ ਪ੍ਰੇਮ ਹੀ ਹੈ। ਪ੍ਰੇਮ ਨਾਲ ਆਪਾਂ ਸਾਧ ਸੰਗਤ ਮਹਾਂਪੁਰਸ਼ਾਂ ਦੇ ਦਿਹਾੜੇ ਮਨਾਉਂਦੇ ਰਹਿਣਾ। ਸਭ ਮਹਾਂਪੁਰਸ਼ ਸਤਿਕਾਰਯੋਗ ਨੇ ਤੇ ਇੱਕੋ ਹੀ ਰੂਪ ਹੁੰਦੇ ਆ। ਇੱਕ ਹੋਰ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਗੁਰਮੁਖਾਂ ਨੇ, ਭਾਈ ਜਪਜੀ ਸਾਹਿਬ ਦੇ, ਸੁਖਣੀ ਸਾਹਿਬ ਦੇ ਕੁਝ ਗੁਟਕਾ ਸਾਹਿਬ ਫਰੀ ਸੇਵਾ ਵਿੱਚ ਸਾਧ ਸੰਗਤ ਦਮਦਮੀ ਟਕਸਾਲ ਵੱਲੋਂ ਜਿਹੜੇ ਛਪੇ ਆ, ਜਿਨ੍ਹਾਂ ਗੁਰਮੁਖਾਂ ਨੂੰ ਚਾਹੀਦੇ ਉਸ ਬੰਨੇ ਸਾਧ ਸੰਗਤ ਪਏ ਆਪਣੇ ਹੱਥ ਸੁੱਚੇ ਕਰਕੇ ਉਹ ਲਿਜਾ ਸਕਦਾ। ਅਤੇ ਦੂਸਰੀ ਬੇਨਤੀ, ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੀ ਸਾਧ ਸੰਗਤ ਬਰਸੀ ਲੈਸਟਰ ਵਿੱਚ ਸੰਗਤਾਂ ਮਨਾਉਂਦੀਆਂ, ਉਹ 7 ਜਨਵਰੀ ਨੂੰ ਉਹਦੇ ਭੋਗ ਪੈਣੇ ਆ। ਇਸੇ ਤਰ੍ਹਾਂ ਸੰਗਤਾਂ ਨੇ ਸਾਧ ਸੰਗਤ ਆਨੰਦ ਮਾਨਣਾ। ਬਹੁਤ ਕੁਝ ਮੇਰੇ ਤੋਂ ਕਹਿਣ ਵਾਲਾ ਰਹਿ ਗਿਆ ਅਤੇ ਬਹੁਤ ਕੁਝ ਗਲਤ ਕਿਹਾ ਗਿਆ ਹੋਵੇਗਾ, ਮੈਂ ਸਾਧ ਸੰਗਤ ਸੰਗਤਾਂ ਦੇ ਚਰਨਾਂ 'ਤੇ ਆਪਣਾ ਸਿਰ ਰੱਖ ਕੇ ਮਾਫ਼ੀ ਮੰਗਦਾ। ਮੇਰੇ ਕਹੇ ਹੋਏ ਲਫ਼ਜ਼ਾਂ ਦੀ ਮਾਫ਼ੀ ਦੇ ਦੇਣੀ। ਪ੍ਰੇਮ ਵਿੱਚ ਆਣ ਕੇ ਫਤਿਹ ਦਾ ਜਵਾਬ ਦਿਓ। ਅਗਲਾ ਪ੍ਰੋਗਰਾਮ ਸੁਣੋ। ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।